जल्दी उस गुफिया ने फड़ लिया, देखे ते मुश्कालू पैरी डंडा बेड़ी जड़ लिया। राजे कुल में गया गुरदेसी के कुल में प्यासे ते लाशा है लीदा वेगा फिर दे रंग तमासे। पंडित कपड़े दी हुनी खुदे विच सकाता सवा मन सौदा जी ओदे उत्ते पत्थर चकाता। जाना तुम मारता हजरत शानू दास मारता हजरत शानू दास ते लाशा है लीदा वेगा फिर दे रंग तमासे। ਮਿਲਦੀ ਤਕਦੀਰ ਉਹਦੀ ਸ਼ਾਹ ਸਿਕੰਦਰ ਦਾ ਵਾਅਦਾ ਹੈ ਚਰਨੀ ਹੱਥ ਲਾ ਕਰਕੇ ਤੇ ਗਿਆ ਸ਼ਾਹ ਜਨੇਬ ਸ਼ਹਿਜਾਦਾ ਖਲਨਾ ਵੇਖ ਕੇ ਮਿਸਰ ਦੀਆਂ ਕਰਦਾ ਵਿੱਚ ਖੁਸ਼ੀਆਂ ਦੇ ਹਾਸੇ ਚੇਲਾ ਸ਼ਾਇਰੀ ਦਾ ਵਹਿੰਦਾ ਫਿਰਦਾ ਰੰਗ ਤਮਾਸੇ। ਮੁੰਡਿਆਂ ਨੂੰ ਵਹਿੰਦਾ ਕਿਤੇ ਰੇਸਾ ਦੇ ਮਗਰੇ ਲੱਗੇ ਹੈ ਸੰਗੀਆਂ ਵੱਜਦੀਆਂ ਤਾਫੇ ਵੱਜਦੇ ਹੈ ਰੇਸਾ ਨੱਚ ਰਹੀਆਂ ਕਿਤੇ ਜਾਨੀ ਪਏ ਮੰਚਾ ਦੇ ਲੇਸਾ ਮਾਰਦੇ ਹੈ ਕੋਈ ਸ਼ਰਾਬ ਪੀਂਦੇ ਹੈ ਕੋਈ ਮੋਰੀਆਂ ਪਲੇਟਾਂ ਖਾਂਦੇ ਹੈ ਉਹ ਵਿੱਚ ਗੁਫੀਆਂ ਫਰਦਿਆਂ ਫੋਟੇ ਸ਼ਾਹ ਜਹੂਰ ਦੀਆਂ ਪੜੀਆਂ ਰਾਜੇ ਨੇ ਦਿੱਤੀਆਂ ਹੈ ਸੋਹਣੇ ਵਿੱਚ ਸ਼ੀਸ਼ਿਆਂ ਦੇ ਜਰੀਆਂ ਉਹ ਜਹੂਰ ਦੀ ਫੋਟੋ ਗਈ ਸੀ ਪਹਿਲਾਂ ਮੰਗਲੇ ਵੇਲੇ ਤੇ ਬਾਦਸ਼ਾਹ ਕਹਿੰਦਾ ਵੀ ਇਹੋ ਜਿਹਾ ਕਿਸੇ ਝੂਠਾ ਪੈ ਗਿਆ ਬਚਨਾ ਤੇ ਦੱਸ ਨੂੰ ਕਿਵੇਂ ਹੋਣ ਦੀ ਬੱਚਤ ਫਕੀਰ ਦਾ ਘੰਟੇ ਦਾ ਅਰਸ਼ਾ ਸੀ ਜ਼ਿਆਦਾ ਚਿਰ ਲਾਤਾ ਟੋਪੀ ਦਾ ਅਰਸ਼ਾ ਗਿਆ ਸ਼ਕਲ ਸ਼ਾਹ ਜਹੂਰ ਦੀ ਪਾਸੇ ਚੇਲਾ ਸ਼ਾਹ ਉਹਦੀ ਦਾ ਇਹਦਾ ਫੁਰਦਾ ਰੰਗ ਤਮਾਸੇ ਫੋਟੋ ਮਿਲ ਗਈ ਫੋਟੋ ਨਾ ਜਲਦੀ ਉਸ ਗੁਫੀਆਂ ਨੇ ਫੜ ਲਿਆ ਦੇਖੇ ਤੇ ਮੁਸ਼ਕਾਂ ਨੂੰ ਪੈਰੀ ਗੰਦਾ ਬੇੜੀ ਜੜ ਲਿਆ ਰਾਜੇ ਕੋਲ ਲੈ ਗਿਆ ਫਿਰਦੇ ਸੀਗੇ ਖੂਨ ਦੇ ਪਿਆਸੇ ਤੇ ਲਾਸ਼ਾ ਆਈ ਦਾ ਵੇਹਦਾ ਫਿਰਦਾ ਰੰਗ ਤਮਾਸੇ ਬੰਨ ਪੰਡ ਬੰਨ ਕੇ ਕੱਪੜੇ ਦੀ ਖੂਨੀ ਖੂਹ ਦੇ ਵਿੱਚ ਸਕਾਦਾ ਉਹ ਬਾਦਸ਼ਾਹ ਦਾ ਖੂਨੀ ਖੂਹ ਬਣਾਇਆ ਸੀ ਬਾਹਰ ਉਹਦੇ ਵਿੱਚ ਸੇਲੇ ਪੱਲੇ ਇਹ ਚੀਜ਼ਾਂ ਕਿੱਲ ਗੱਡੇ ਸੀ ਕਿ ਜਿਹੜੇ ਨੂੰ ਸਜ਼ਾ ਦੇ ਸਿੱਧੋ ਸਿੱਧੂ ਖਾਂ ਹੀ ਲੀਲਾ ਕਰਦੇ ਖੂਨੀ ਖੂਹ ਦੇ ਵਿੱਚ ਸਕਾਤਾ ਸਵਾ ਸੌ ਮਰਦਾ ਜੀ ਦੇ ਉੱਤੇ ਪੱਥਰ ਚਕਾਤਾ ਵਾਰਤਾ ਹਜ਼ਰਤ ਸ਼ਾਹ ਨੂੰ ਦੱਸ ਸਵਾ ਸੌ ਮਿਲ ਦੀ ਬੇਟੀ ਪੱਥਰ ਦੀ ਉਹਨਾਂ ਨੇ ਉੱਤੇ ਟਕਾਤੀ ਖੂਬ ਖੂਬ ਸਿਰਤਾ ਧੀਨੂ ਨੂੰ ਪਤਾ ਲੱਗਿਆ ਵਿਆਹ ਗੇਟ ਖਿੱਲੀ ਸੀ ਉਹ ਬਾਗ ਦੇ ਵਿੱਚ ਪੀਰ ਕੀਰ ਕੇ ਗਈ ਬਾਬਾ ਜੀ ਤੇਰਾ ਲੜਕਾ ਜਿਹੜਾ ਬੜਾ ਖੂਬਸੂਰਤ ਜੰਨ ਵੇਖਣ ਗਿਆ ਖਾਣੇ ਵੇਖਣ ਗਿਆ ਉਹ ਗੁਫੀਆਂ ਨੇ ਫੜ ਲਿਆ ਫੜ ਕੇ ਖੂਨੀ ਖੂਹ ਦੇ ਵਿੱਚ ਸਿਰਤਾ ਤੇਰਾ ਬੱਚਾ ਮਰ ਗਿਆ ਸਾਈ ਜੀ ਤੂੰ ਬੜੀ ਭੜ ਮਾਰਦਾ ਸੀ ਮੈਂ ਤਕੰਬਰਾ ਤੇਰੀ ਸ਼ਕਤੀ ਹੁਣ ਵੇਖੀ ਜਾਊਗੀ ਫਕੀਰ ਕੋਲ ਸਾਰੀ ਕਹਾਣੀ ਢਿੱਲੂ ਮਾਲਣ ਦਾ ਸੀ ਦੇਖਾਂ ਵਾਲਾ ਗੁਜਰੀ ਸੀ ਉਹ ਵਾਰਤਾ ਤਵੀ ਸੁਣਾਉਂਦੀ ਖੋਲਾ ਰੋਵੇ ਬੇਸ਼ੁਮਾਰ ਕਰਦੀ ਨਾ ਤੀਰ ਨੂੰ ਰਾਤ ਦੀ ਕਹਾਣੀ ਦੱਸਦੀ ਫਕੀਰ ਉਹ ਰਾਤ ਦੀ ਕਹਾਣੀ ਦੱਸਦੀ ਫਕੀਰ ਨੂੰ ਕਰਤਾ ਖਤਮ ਰਾਤ ਤੇਰੇ ਨਾਲ ਕਾ ਕਰਤਾ ਖਤਮ ਨਾਲ ਤੇਰੇ ਨਾਲ ਕਾ ਆਵੇ ਬਾਬਾ ਤੇਰਾ ਸਿੱਟਤਾ ਕੂਏ ਮੇ ਬਾਲਕਾ ਬਾਬਾ ਤੇਰਾ ਸਿੱਟਤਾ ਕੂਏ ਮੇ ਬਾਲਕਾ ਵੇਂਦਾ ਸੀ ਅਖਾਣੇ ਵਿੱਚ ਆ ਕੇ ਫੜ ਲਿਆ ਵਿੱਚ ਆ ਕੇ ਫੜ ਲਿਆ ਹੁਲੀਏ ਨਾ ਹੁਲੀਆ ਮਨਾ ਕੇ ਫੜ ਲਿਆ ਵੇ ਮਨਾ ਕੇ ਫੜ ਲਿਆ ਬਾਦਸ਼ਾਹ ਨੇ ਦਿੱਤਾ ਹੁਕਮ ਬਾਲਕਾ ਆਵੇ ਬਾਬਾ ਤੇਰਾ ਸਿੱਟਤਾ ਕੂਏ ਮੇ ਬਾਲਕਾ ਬਾਬਾ ਤੇਰਾ ਸਿੱਟਦਾ ਕੂਏ ਨੇ ਬਾਲਕਾ ਕੈਸਾ ਸੀ ਸੁੰਦਰ ਜਾਣੀ ਦਿਲ ਮੋਦਾ ਸੀ ਜਾਣੀ ਦਿਲ ਮੋਦਾ ਸੀ ਤੈਨੂੰ ਯਾਦ ਕਰਕੇ ਬਹੁਤ ਰੋਂਦਾ ਸੀ ਉਹ ਬਹੁਤ ਰੋਂਦਾ ਸੀ ਕਿੱਥੋਂ ਲਾਇਆ ਤੱਕ ਕੇ ਚੱਕਰ ਕਾਲਕਾ ਕਿੱਥੋਂ ਲਾਇਆ ਤੱਕ ਕੇ ਚੱਕਰ ਕਾਲਕਾ ਆਵੇ ਬਾਬਾ ਤੇਰਾ ਸਿੱਟਦਾ ਕੂਏ ਨੇ ਬਾਲਕਾ ਬਾਬਾ ਤੇਰਾ ਸਿੱਟਦਾ ਕੂਏ ਨੇ ਬਾਲਕਾ ਰਾਹ ਨਤੀਜਾ ਨਿਕਲੇ ਕਲੇ ਸਾਂਚੋ ਨਿਕਲੇ ਕਿਲੇ ਸਜੋ ਮਸਾਂ ਤੁਸੀਂ ਆਏ ਦੇਸਾਂ ਪਰ ਦੇਸਾਂ ਚੋ ਦੇਸਾਂ ਪਰ ਦੇਸਾਂ ਚੋ ਕਿੱਥੋਂ ਲਿਆਇਆ ਤੱਕ ਕੇ ਚੱਕਰ ਕਾਲਕਾ ਆਵੇ ਬਾਬਾ ਤੇਰਾ ਸਿੱਤ ਤਾਂ ਕੂਏ ਮੇ ਬਾਲਕਾ ਬਾਬਾ ਤੇਰਾ ਸਿੱਤ ਤਾਂ ਕੂਏ ਮੇ ਬਾਲਕਾ ਲੂਮ ਸ਼ਾਮ ਲੈ ਗਿਆ ਬੇਗਮਾ ਮੈਂ ਆਇ ਕੇ ਉਹ ਵੀ ਫਿਰ ਮਰ ਜੂ ਜ਼ਹਿਰ ਖਾਇ ਕੇ ਉਹ ਵੀ ਫਿਰ ਮਰ ਜੂ ਜ਼ਹਿਰ ਖਾਇ ਕੇ ਸੁਣ ਲਿਆ ਸੁਨੇਹਾ ਜਾ ਪਤੀ ਦੇ ਹਾਲਕਾ ਆਵੇ ਬਾਬਾ ਤੇਰਾ ਸਿੱਤ ਤਾਂ ਕੂਏ ਮੇ ਬਾਲਕਾ ਬਾਬਾ ਤੇਰਾ ਸਿੱਟਦਾ ਕੂਏ ਮੇ ਬਾਲਕਾ ਸਾਈ ਜੀ ਵਿਖਾਓ ਕੋਈ ਕਰਾਮਾਤ ਨੂੰ ਹਾਂਜੀ ਕਰਾਮਾਤ ਨੂੰ ਸੈਂਕੜੇ ਮਣਾਂ ਦੀ ਗੀਟੀ ਰੱਖੀ ਰਾਤ ਨੂੰ ਹਾਂਜੀ ਰੱਖੀ ਰਾਤ ਨੂੰ ਰੱਖ ਪਰ ਤਿੱਗਿਆ ਸਵੀ ਦੀ ਮਾਲਕਾ ਰੱਖ ਪਰ ਤਿੱਗਿਆ ਸਵੀ ਦੀ ਮਾਲਕਾ ਆਵੇ ਬਾਬਾ ਤੇਰਾ ਸਿੱਟਦਾ ਕੂਏ ਮੇ ਬਾਲਕਾ ਬਾਬਾ ਤੇਰਾ ਸਿੱਟਦਾ ਕੂਏ ਮੇ ਬਾਲਕਾ।
रोवे बेशुमार करदी ना तीर नूं ओ रात दी कहानी दसदी फकीर नूं करता खत्म रात तेरे नाल का बाबा तेरा सिटता कूहे में बालका कैसा सी सुंदर जानी दिल मोहदा सी वे तैनू याद करके बहुत रोंदा सी ससी के समान चांदना सी पालका ससी चंद्रमा के समान ओरा मस्तक सी निकले एही नतीजा निकले कलेसा चो मसा तुसी आए देसा प्रदेसा तो वे कित्थों लिया चक के चक्कर कालका बाबा ओ बच्चा कित्थों तेरे नाल आया किसे बादशाह का लड़का सी देसा प्रदेसा वे काल ने किन्नी वाटो चक्या साई जी विखाओ कोई करामात नू सैकड़े मना दी गीटी रखी रात नू साई जी हुण कोई जे बेग नू पता लग गया वो जहर खा के मरजू जे ऊन शाम व्या के लगा तां उदू भैड़ी गल आ भी तो जांदी नहीं ओ जहर खा के मरजू साई जी थोड़ा हुण परत मखाउण दा इत्थे हक है हुण कोई पकंबरी दा जहर विखाओ बेटी हमारा पुत्र सी जिहड़ा वो बादशाह दे गुफियां ने फड़ लिया हाँ बाबा ओरी फोटो ना फोटो बुला के फड़ लिया अच्छा बेटी कित्थे सड़ता चूहे दे अंदर गड्ढे सेले भले है कर दिंदे लीरा जां सिटन थले बाबा उन्हां दा इक खूनी खूह बनाया उहदे विच सेले भले गड्ढे है उहदे जाके सड़ता सवा सौ मन दा उहदे ते पत्थर रखता अच्छा बेटी मैनू पता नहीं गैर मुल्क है मैनू जिथे मेरा बेटा सिटिया है जिथे खूह है उत्थे मैनू लचल बाबा जे मैं तेनू लै गई वो बादशाह सजौर नू पता लग गया मेरी सन बच्चे कहानी पीड़ दू बेटा कहानियां पीड़ने जोगे तो मैं रह नहीं देने तू मेरे पहला खूह दे कोले चल मैनू लैके चल रात नू चक के तनशबान पुक पिया बावर शेर मालन विचारी नाल दसने नू आई है मालन विचारी नाल दसने नू आई है बाबा तेरा खूह दे विच बच्चा सिटिया है वादा मेरा खूह च बच्चा सिटिया है हाँ कुएं तो उठ के बबर शेर की तरह भेंक रहा कवच पहन लिया बेटी मैं मैदान सूहा कर दू मैं इन्होंने बार में थूहे लगा दू मेरे चाह इतनी शक्ति है मैंने बड़े युद्ध करे एक फकीर जवाब करता किन्नी मालन देखा भला कैसी कर सुन मालन की बात पक गया वांग तन मन सर गया क्रोध ना दुखी हुआ बल उठ के तू ए तो लीला व्रता फेंक रहा उठ खड़ा शेर दे समान फेंक रहा ओ मच्छी अग दुध पाल जुआ रूहा है छेती दस मालने किथे कुआ है ओ नार नार विच है क्रोध रचिया ओ क्रोध रचिया सुन के कहानी तन मन मचिया ओ युद्ध करने नू अग दा फलुआ है छेती दस मालने किथे कुआ है ओ बादशाही कदम टिड्डा चो छूक दू अग्नि लगा के सारी जन फूक दू ओ पत के ते तहानू अड़ा दू बुआ है छेती दस मालने किथे कुआ है ओ लेके ते हथां च डोर वांगू वट दू जागा जे सजाऊं तो पिछो तो हूं पत दूं ता मेरे नाल बाल का अड़ूवा है छेती दस मालने किते कुआ है ओ हथा विचो रोटियां छड़ा दूं पक्कियां मैं छड़ा दूं पक्कियां युद्ध विच कल्ला ही उड़ा दूं फक्कियां ओ पिछो कल्ले बार नू छेती दस मालने किथे कुआ है ओ मार मार बैतां खलड़ी उतार दूं युद्ध विच सारा परिवार मार दूं ओ वीर चंदा कर दूं मदान सूहा है नी मैं मदान सूहा है छेती दस मालने किथे कुआ है उठ के तुम्हें तो शेर वांगू फेंक रहा पहन लिया कवच लीला लत्ता फेंक रहा जड़ी अलफी सी फकीर ने ला दी कब च पहन ले गोडिया तो थले पट्टा ते छाती ते बेणिया ते दौड़िया ते सिर ते टोप कब चल लोहे दे युद्ध करने वाले उत कमरां दी आशा लैके मगरों अर्जना ने वेखिया ना पहला वो कर दे रहे नाड़ नाड़ विच है क्रोध रचिया सुन के कहानी तन मन मचिया युद्ध करने नू अग दा फलूहा है छेती दा संभालने किथे कूहा है बादशाही कद मैं ढिडा च छूक दूं
अग्नि लगा के सारी जन फूक दू, पिछों कले बार लगा दू टूआ, मैं चाफे ला दू इन्हों बार हथा बच्चे लैके डोर वगू वट दू शागा जे सजाद पिछों तौन पट दू जिमें बहर मिल जाए बेले ने चूहा है छेती दस मर ले कि चूहा है युद्ध में फिर मैं ला दू नेरिया फौजा दियाँ करूँ वढ़ के गंडेरिया ने वीर चंदा कर दू मैदान सूहा है देख मैं मैदान लहू न सूहा कर देना मर ले मैनु दस गया कितने खूह है चक के तनशबान भुख पै बवर शेर मालन विचारी नाल दसने नू आई है बादशाह की फौज नाल रही बलात सारी सैकड़े मलां की गीती उन्होंने टकई है चक के तनशबान भुख पै बवर शेर सज्जा गूठा मार के आकाश में उड़ाई है वह ऐली शाह फकीर कोई खाला जी का वाड़ा नहीं उसकी मदद आके कर दी खुदाई है बाबा ऐस खूह तेरा बेटा सिटिया आ सवा मंगा पत्थर रखा पै पढ़ के मंत्र फकीर ने पैर का गूठा मारिया आकाश में बदल की तरह चाड़ता ऐली शाह फकीर कोई खाला जी का वाड़ा नहीं ये भजन दिया ताकत है उसकी मदद आके कर दी खुदाई है शेरे पंजाब शेरे खुदा होया शाह अली फकीर खुदा उसकी मदद करता बड़िया रिधिया सिद्धियां सी फेर बाग दे विच दहूनू कढ़दा है कच्चा तंत कूफ से घेरिया पहला आवाज मारी बेटा तू कहना है या मर चुका ताया जी मैनू कोई सेले पले लगे नहीं ये सेलिया पलिया के मैं देवत्या ने छेज विछाती मैं तो सौ के उठा है जे तेरे च कोई ताकत ना कढ़ ला कच्चा तंत कूफ से घेरिया इनू फड़ लै बालक मेरिया फकीर ने कच्चा तां दस दिया लै बेटा इसनू फड़ ला उनू हथ बच्चे ने पा लिया खूह चो खिच के बाहर निकालिया किन्नी देख चरज है होई उन्हें आके करी रसोई उंगल ला के फिर दहूद नू लाया किन्नी चरज हो गई ऐसा फकीर ताकत वा सवा सौ मंगा कोई तो कहें हाथियों नाल गीटी रखी सी वह कोई कहें फौजा नाल इंडिया लाके गीटी रखी सी पर इन्हें पैर के गूठे नाल ही उड़ाती ये तो कोई है पकंबरी फिर उन्हें आके रसोई करी अच्छा बेगमे मान ले तू हूँ जाके वो बादशाह की लड़की दस तो उन्हें जाके सारी कहानी दसी नूरजान तेरा पति तेरे प्यो ने फड़ के खूनी खूह के सड़ता सी पर बाकी वह फकीर की कृपा होगी तेरे पति ने निकाल लिया हूँ जन वेला टुकी बैठी है किसी हिसाब किताब ना बाग दे विच पहुँच ते उन्हां दे नाल जा ते सुबह सार दा टाइम जो हुंदा है वो बेगम कहती है माता नूं पिता नूं पिता जी वेख लो जो राजे विआह जांदे आ उहदा जनाजा निकलदा सी लड़की दा उहनूं महलां च वाड़िया जांदा सी उहदे कोले बांदियां छड्डियां जांदियां सी पर बाकी महल चो बाहर नहीं कढ़दे सी राजे क्यों सर लड़कियां भी उतां नहीं रहिंदियां सी हुण तां फिल्म वेखदियां लड़कियां फिल्म वेख के कैसे असर रहिंदियां वो तो महलों चो बाहर निकलते थे मैं पिता जी मुड़ के मैं अपने महल नहीं देखने मैं अपना बाग नहीं देखना बाग वाले कमरे नहीं देखने आ मैं सखियां आप दी सहेलियां ये नहीं मेरे नाल जानियां इन्हां नाल जाके मैं आप अपने बाग का सैर कर आवा मैं वो कमरे वेख आवा अच्छा बेटी फिर रोटी वेले जाने की तैयारी हो ते तू वेख्या तेरा निकाह भी देवांगे निकाह दे टाइम मुड़े आयो तो नूरजान आप दी सखियां सहेलियां नूं लैके हुण बाग च जांदी है बाग दे विच फुल तोड़दियां है लड़कियां खेड़दियां है किसी हिसाब किताब दियां कमरियां दे विच सारियां लड़कियां वार के ते उहनां नूं जिंदे ला के कली दहूद कोले आ के बहिंदी है देखां वाला कैसे बे सुन किन्नी दी बात गां करदी है कुछ रंगा तां दिल जनावर पाकियां होन लगी पर ओ बोले दे कुकड़ होगी सुबह सार जीवी मापिया दे नालों टुट गया प्यार जीवी ओ पिता दियां छोड़ चलिया हवेलियां बाग विच आगी संग लै सहेलियां ओ जैसे तेज हुंदी बिजली पलक दी तू बदे समान नूर जान दगदी ओ वाग ता कुमारा दे बनाया सहेलियां बाग विच आगी संग लै सहेलियां ओ नखली समान है शरीर वेली दा जानो शाग शाग बूटा है चमेली दा लाल लाल अथाला लाल लाल रंग ना बनाया सहेलियां बाग विच आगी संग लै सहेलियां ओ बाग दियां फुल्लां नूं चढ़ाउण रंग तां
ਜਦੋਂ ਫਿਰ ਪੈਂਦੀਆਂ ਲਗਾ ਕੇ ਪੰਗਤਾਂ ਤੋੜ ਤੋੜ ਲਿਆਉਂਦੀਆਂ ਫਲਾਂ ਨੂੰ ਚੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਬੇਗਮ ਵੀ ਤੁਰਦੀ ਮਜਾਜਾਂ ਨਾਲ ਜੀ ਦੁਰਦੀਆਂ ਵੀ ਫਿਰ ਮਾਰਦੀਆਂ ਛਾਲ ਜੀ ਹਾਂਜੀ ਮਾਰਦੀਆਂ ਛਾਲਾਂ ਜੋ ਘਰਾਂ ਚੋਂ ਵੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਉਹ ਕਿੰਨੀ ਨੇ ਪ੍ਰੇਮ ਨਾਲ ਸਾਰੇ ਸੰਭਰੇ ਕਈ ਵਿੱਚ ਵੇਂਦੀਆਂ ਫਿਰਨ ਕੰਬਰੇ ਹਾਂਜੀ ਬਹੁਤੀਆਂ ਨੇ ਬੈਠ ਕੇ ਕਸਾਈਆਂ ਦੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਉਹ ਜਿੰਨਾ ਸੀ ਟਲਾਕਾ ਕਮਰਿਆਂ ਚ ਵਾੜੀਆਂ ਜਿੰਦੇ ਲਾ ਕੇ ਸਾਰੀਆਂ ਅੰਦਰ ਤਾੜੀਆਂ ਚਾਗ ਦੀਆਂ ਖੜੀਆਂ ਸਮਾਨ ਜੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਉਹ ਮਸਤਾ ਤੂੰ ਬਾਤ ਕਾਫੀ ਏ ਫਰੋਲੇ ਹੈ ਕਾਫੀ ਏ ਫਰੋਲੇ ਹੈ ਕੱਲੀ ਆ ਕੇ ਬੈਠ ਗਈ ਦਹੂਦ ਕੋਲੇ ਬਸ ਘਰ ਮੇਲ ਤੈ ਘਰਾਂ ਤਾਂ ਮੇਲੀਆਂ ਗੀਆਂ ਘਰਾਂ ਤਾਂ ਮੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਲੜਕੀਆਂ ਬਾਗ ਦੇ ਵਿੱਚ ਸੈਰ ਕਰਦੀਆਂ ਫਿਰਦੀਆਂ ਕੋਈ ਫੁੱਲ ਤੋੜ ਕੇ ਲਿਆਉਂਦੀਆਂ ਕੋਈ ਛਾਲਾ ਮਾਰਦੀਆਂ ਕਿਹਨਾਂ ਦੇ ਸਿਰਾਂ 'ਤੇ ਟੋਪੀਆਂ ਕਈਆਂ ਦੇ ਸਾੜੀਆਂ ਉਹ ਕਹਿੰਦਾ ਕਿੰਨੀ ਨੇ ਪ੍ਰੇਮ ਨਾਲ ਸਾਰੇ ਸੰਭਰੇ ਕਈ ਵਿੱਚ ਵੇਹਦੀਆਂ ਫਿਰਨ ਕਮਰੇ ਕੋਈ ਦੇ ਕਮਰੇ ਪਾਏ ਸੀ ਨਾ ਬਾਗ 'ਚ ਕੋਠੀਆਂ ਉਹ ਕਿੰਨੀ ਨੇ ਤਾਂ ਲੜਕੀ ਨੂੰ ਪਤਾ ਸੀ ਉਹਨੇ ਮਕਾਨ ਸੰਭਰੇ ਆਓ ਸਖੀਓ ਆਪਾਂ ਉਹ ਕਮਰਿਆਂ ਦਾ ਵੀ ਸੈਰ ਕਰੀਏ ਜਿੰਨਾ ਸੀ ਟਲਾਕਾ ਕਮਰਿਆਂ 'ਚ ਵਾੜੀਆਂ ਜਿੰਦੇ ਲਾ ਕੇ ਸਾਰੀਆਂ ਅੰਦਰ ਤਾੜੀਆਂ ਝਾਕਦੀਆਂ ਖੜੀਆਂ ਸਮਾਨ ਜੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਜਿੰਦੇ ਲਾ ਕੇ ਉਹਨਾਂ ਨੂੰ ਕੱਲੀ ਆ ਕੇ ਬੈਠ ਗਈ ਦਹੂਦ ਕੋਲੇ ਆ ਮਸਤਾ ਤੂੰ ਬਹੁਤ ਕਾਫੀਏ ਫਰੋਲੇ ਆ ਬਸ ਕਰ ਮੇਲ ਤੂੰ ਕਰਾ ਤਾਂ ਮੇਲੀਆਂ ਬਾਗ ਵਿੱਚ ਆ ਗਈ ਸੰਗ ਲੈ ਸਹੇਲੀਆਂ ਉਹਨਾਂ ਨੂੰ ਜਿੰਦੇ ਲਾ ਤੇ ਵੀ ਪਿੱਛੇ ਦੱਸਣ ਜੋਗੀਆਂ ਨਾ ਰਹਿਣ ਆਪ ਸ਼ਾਹ ਅਲੀ ਫਕੀਰ ਕੋਲੇ ਅਤੇ ਦਹੂਦ ਕੋਲੇ ਆ ਕੇ ਬਹਿ ਗਈ ਲਓ ਬਾਬਾ ਜੀ ਉਹਦੇ ਚਰਨੀ ਹੱਥ ਲਾਇਆ ਆਪਦੇ ਪਤੀ ਦੇ ਚਰਨੀ ਹੱਥ ਲਾਇਆ ਹੁਣ ਇੱਥੇ ਜਲ ਟੁੱਕੀ ਬੈਠੀ ਹੈ ਮੇਰਾ ਪਿਤਾ ਵੀ ਬੜਾ ਬਲੀ ਹੈ ਪਤਾ ਨਾ ਲੱਗ ਜਾਏ ਹੁਣ ਤੁਸੀਂ ਛੇਤੀ ਕਰੋ ਅਤੇ ਚਲੋ ਤਾਂ ਫਕੀਰ ਨੇ ਅਤੇ ਸ਼ਾਹ ਅਲੀ ਫਕੀਰ ਨੇ ਦਹੂਦ ਨੇ ਘੋੜੇ ਪੀੜ ਲਏ ਤਾਂ ਫਕੀਰ ਤਾਂ ਆਪਦੇ ਬੁਲਬੁਲ 'ਤੇ ਚੜ੍ਹਦਾ ਅਤੇ ਦੁਲਦੁਲ 'ਤੇ ਮਗਰ ਬੇਗਮ ਚੜ੍ਹਦੀ ਹੈ ਪੌਣ ਰੂਪੀ ਘੋੜੇ ਆ ਆਕਾਸ਼ ਮਾਰਗ ਨੂੰ ਉੱਡਦੇ ਆ ਉੱਡ ਕੇ ਅਤੇ ਘੋੜੇ ਚੜ੍ਹ ਗਏ ਸਮਾਨ 'ਚ ਹੈ ਕਿੰਨੀ ਨੇ ਦਿੱਤੀਆਂ ਕਿੰਨੀ ਨੂੰ ਬਹੁਤ ਮੋਹਰਾਂ ਸਰਫੀਆਂ ਤੁਰਦਿਆਂ ਨੂੰ ਉਸਨੇ ਖੁਆਈਆਂ ਵਰਤੀਆਂ ਪੈ ਜੇ ਨਾ ਫਰਕ ਤੁਹਾਡੇ ਮਾਨ ਤਾਨ 'ਚ ਹੈ ਉੱਟ ਗਏ ਅਤੇ ਘੋੜੇ ਚੜ੍ਹ ਗਏ ਸਮਾਨ 'ਚ ਹੈ ਪੂਰੇ ਬੁਲਬੁਲ ਆਉਂਦਾ ਹੈ ਫਕੀਰ ਦਾ ਉਹ ਪਿੱਛੇ ਦੁਲਦੁਲ ਆਉਂਦਾ ਵਾਟ ਚੀਰ ਦਾ ਪਰ ਐਲੀ ਦਾ ਤੁਰੰਗ ਉਹਦੇ ਨਾਲੋਂ ਜਾਨ 'ਚ ਹੈ ਉੱਡ ਕੇ ਅਤੇ ਘੋੜੇ ਚੜ੍ਹ ਗਏ ਸਮਾਨ 'ਚ ਹੈ ਉਹ ਵੀ ਹੁਣ ਤਾਂ ਆਉਂਦਾ ਲੱਗਿਆ ਆਕਾਸ਼ ਨਾ ਪਰ ਬੁਲਬੁਲ ਵਿੱਚ ਭੋਰੇ ਦਾ ਰਖਾਸ ਨਾ ਕੋਈ ਭੋਰੇ 'ਚ ਰਿਹਾ ਨਾ ਖਾਜਰ ਹੈ ਤਾਂ ਦੋਵੇਂ ਘੋੜੇ ਭਰਾ ਪਰ ਉਹ ਕੁਛ ਭੋਰੇ 'ਚ ਰਹਿਣ ਕਰਕੇ ਕਮਜ਼ੋਰ ਹੋ ਗਿਆ ਫਕੀਰ ਦਾ ਘੋੜਾ ਮੂਹਰੇ ਆ ਰਿਹਾ ਮਗਰੋਂ ਆ ਰਿਹਾ ਐਲੀ ਆਹ ਵੀ ਇੱਕ ਗੱਲ ਐਲੀ ਸ਼ਾਹ ਅਕੇਲਾ ਹੈ ਬੁਲਬੁਲ ਉੱਤੇ ਚੜ੍ਹਿਆ ਦਵੇਲਾ ਹੈ ਤਿੱਖੀਆ ਸਪੀਡ ਆਉਂਦਾ ਪੂਰੀ ਸ਼ਾਨ 'ਚ ਹੈ ਉੱਡ ਕੇ ਅਤੇ ਘੋੜੇ ਚੜ੍ਹ ਕੇ ਆਕਾਸ਼ 'ਚ ਹੈ ਮੂਹਰੇ ਬੈਠੀ ਹੈ ਮਗਰ ਜਾਣੀ ਵੇਲ ਸਿਉਣੇ ਦੀ ਗਲ ਵਿੱਚ ਪਾਈ ਆ ਹਮੇਲ ਸਿਉਣੇ ਦੀ ਬੜੀ ਭਾਰੀ ਹੋਈ ਮੜਕ ਰਕਾਨ 'ਚ ਹੈ ਉੱਡ ਕੇ ਅਤੇ ਘੋੜੇ ਚੜ੍ਹ ਗਏ ਸਮਾਨ 'ਚ ਹੈ ਕੁੜੀਆਂ ਨੇ ਪਿੱਛੇ ਕਾਣਾ ਰੌਲੀ ਪਾ ਦਿੱਤੀ ਬਾਦਸ਼ਾਹ ਬਰਾਤ ਨੂੰ ਖਬਰ ਲੱਗ ਗਈ ਉਹ ਕੁੜੀਆਂ 'ਚ ਹੋ ਗਿਆ ਨਾ ਵੀ ਇਹ ਤਾਂ ਬੇਗਮ ਦਾ ਚਲੀ ਗਈ ਆਪਾਂ ਨੂੰ ਕਿਸੇ ਹਿਸਾਬ ਨਾਲ ਮਕਾਨ 'ਚ ਤਾੜ ਗਈ ਉਹਨਾਂ ਨੇ ਕਾਣਾ ਰੌਲੀ ਪਾ ਤੀ ਲੋਕਾਂ ਨੇ ਆ ਕੇ ਜਿੰਦੇ ਖੋਲ੍ਹਤੇ ਉਹਨਾਂ ਨੇ ਬਾਦਸ਼ਾਹ ਨੂੰ ਦੱਸਿਆ ਬਾਦਸ਼ਾਹ ਤੁਹਾਡੀ ਲੜਕੀ ਤਾਂ ਜਿਹੜਾ ਇੱਥੇ ਫਕੀਰ ਬੈਠਾ ਸੀ ਘੋੜਾ ਲਈ ਇੱਕ ਬਾਦਸ਼ਾਹ ਦਾ ਕੋਈ ਲੜਕਾ ਸੀ ਉਹ ਲੈ ਗਏ ਗਾਰਦਾਂ ਉੱਠਣ 'ਤੇ ਮੇਰੀਆਂ ਉੱਠਣ 'ਤੇ ਚੜ੍ਹਨ ਗਾਰਦਾਂ ਸ਼ੂਰਮੇ ਗਰਜਦੇ ਸਮਾਨ ਵਾਰਦਾਂ ਉਹ ਵੀ ਫਿਰ ਆਉਂਦੇ ਭਰੇ ਦੇ ਗਮਾਨ 'ਚ ਹੈ ਉੱਡ ਕੇ ਅਤੇ ਘੋੜੇ ਚੜ੍ਹ ਗਏ ਸਮਾਨ 'ਚ ਹੈ ਬਾਦਸ਼ਾਹ ਵੀ ਨਾਲ ਭਰਿਆ ਹੰਕਾਰ ਦਾ ਹੋਮ ਦਾ ਸ਼ਬਦ ਪਿੱਛੇ ਹਾਹਾਕਾਰ ਦਾ ਹੋ ਗਈ ਬਦਨਾਮੀ ਸਾਡੇ ਖਾਨਦਾਨ 'ਚ ਹੈ ਉੱਡ ਕੇ ਅਤੇ ਘੋੜੇ ਚੜ੍ਹ ਕੇ ਸਮਾਨ 'ਚ ਹੈ ਐਲੀ ਸ਼ਾਹ ਫਕੀਰ ਨੇ ਜਾਂ ਨਿਗਾਹ ਮਾਰੀ ਹੈ ਪਿੱਛੇ ਉੱਠੀ ਆਉਂਦੀ ਨੇਰ 'ਤੇ ਗਵਾਰੀ ਹੈ ਉਹ ਮਸਤਾ ਤੁਰੰਗ ਤਾਰ ਲਏ ਮੈਦਾਨ 'ਚ ਹੈ ਬੇਟਾ ਮੈਨੂੰ ਵੀਹਦਾ ਵੀ ਫੌਜਾਂ ਦੀ ਨੇਰੀ ਆਉਂਦੀ ਜੰਨ ਵੀ ਆਉਂਦੀ ਹੈ ਐ ਨਾ ਆਖ ਦੇਣ ਵੀ ਚੋਰੀਆਂ ਚਰਾ ਕੇ ਲੈ ਗਏ ਘੋੜੇ ਇੱਥੇ ਤਾਰ ਲਾ ਇਹਨਾਂ ਨਾਲ ਦੋ ਹੱਥ ਕਰਕੇ ਚੱਲਾਂਗੇ ਦਹੂਦ ਨੇ ਘੋੜਾ ਤਾਰ ਲਿਆ ਸ਼ਾਇਦ ਫਕੀਰ ਨੇ ਤਾਰ ਲਿਆ ਬੇਗਮ ਪਾਸੇ ਬਾਤੀ ਲੈ ਵੀ ਬੇਗਮ ਕੋਲੇ ਤੂੰ ਰਹਿਣਾ ਜਾਂ ਮੈਂ
ਉਹਦਾ ਬਾਬਾ ਤਾਇਆ ਜੀ ਤੂੰ ਅੱਗੇ ਬਹੁਤ ਯੁੱਧ ਕਰਿਆ, ਮੈਂ ਅੱਗੇ ਕਿਤੇ ਨੀ ਕਰਿਆ, ਮੈਨੂੰ ਕਰਕੇ ਵੇਖ ਲੈਣ ਦੇ, ਤੂੰ ਬੇਗਮ ਕੋਲੇ ਬਹਿ ਜਾ। ਸ਼ਾਹ ਜਨੇਜ ਬੜੇ ਬਲੀ ਦਾ ਲੜਕਾ ਹੈਗਾ ਸੀ ਛੋਟਾ, ਪਰ ਰੇਤੇ ਨਾਲ ਬਹਿ ਕੇ ਤਲਵਾਰਾਂ ਮਾਰ ਕੇ ਤੇ ਇੱਕ ਦਹੂਦ ਜੰਗ ਨੂੰ ਤਿਆਰ ਹੁੰਦਾ ਹੈ। ਬੁਲਬੁਲ ਖੜਾ ਬੁਖਦਾ ਹੈ ਹਿਣਕਦਾ, ਬੇਟਾ ਬਹਿ ਜਾ ਉੱਥੇ, ਮੈਂ ਤੈਨੂੰ ਆਕਾਸ਼ ਦੇ ਵਿੱਚ ਛਪਾ ਦਿਆ ਕਰੂੰਗਾ। ਹੁਣ ਉਹਨਾਂ ਦੀਆਂ ਫੌਜਾਂ ਦੇ ਵੀ ਬਿਗਲ ਜੰਗੀ ਵੱਜਦੇ ਤੇ ਇੱਧਰ ਦਹੂਦ ਜਾਂਦਾ, ਉਸ ਮੈਂ ਯੁੱਧ ਹੁੰਦਾ ਦੇਖਾਂ ਭਲਾ ਕਹਿ ਸੀ। ਹਜ਼ਰਤ ਅਲੀ ਫਕੀਰ ਨੂੰ ਕਰੇ ਦਹੂਦ ਬਲਾਸਾ, ਤਾਇਆ ਕਰਦਾ ਸਬਰ ਮੈਂ ਰਹਿ ਬੇਗਮ ਦੇ ਪਾਸਾ। ਰੋਣ ਗਈਆਂ ਬਹਿ ਕੇ ਪਾਤੀਆਂ ਤੋਂ ਵਾਂਝੀਆਂ, ਰੇਤੇ ਨਾਲ ਬਹਿ ਕੇ ਸ਼ਮਸ਼ੀਰਾਂ ਮਾਂਝੀਆਂ। ਉਹ ਰੇਸ਼ਮਾਂ ਦੀ ਡੋਰੀ, ਉਹ ਰੇਸ਼ਮਾਂ ਦੀ ਡੋਰੀ ਚਾੜ ਲਈ ਨਾ ਖੰਗ ਨੂੰ, ਪਹਿਲੀ ਵਾਰ ਜਾਵਦਾ ਦਹੂਦ ਜੰਗ ਨੂੰ। ਉਹਨਾਂ ਦੇ ਵੀ ਵੱਜ ਪਏ ਬਿਗਲ ਜੰਗੀ ਆ, ਖਾਲੀ ਫੇਰ ਥੋੜੀ ਜੀ ਤਿੱਤਣ ਰੰਗੀ ਐ। ਉਹ ਪ੍ਰੇਮ ਨਾਨੇ ਹਾਰੀ ਚਾਰ ਲਈ ਤੋ ਰੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਚੜ ਗਿਆ ਅਲੀ ਦੇ ਪੈਰੀ ਹੱਥ ਲਾ ਕੇ ਤੇ, ਯੁੱਧ ਵਿੱਚ ਕੁੱਦਿਆ ਦਹੂਦ ਜਾ ਕੇ ਤੇ। ਐਸੇ ਕੋਈ ਨਵੇਂ ਜੇ ਚਲਾਉਂਦਾ ਢੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਰੂਮ ਸ਼ਾਮੀ ਖੜੇ ਐ ਚੁੰਡਾਂ ਦੇ ਚੁੰਡ ਜੀ, ਕਿਤੇ ਤਲਵਾਰ ਨਾ ਰੁੰਡਾ ਤੋਂ ਮੁੰਡ ਜੀ। ਉਹ ਮੋੜ ਕੇ ਨੀ ਦਿੰਦਾ ਮੈਂ ਵਿਆਹੀ ਮੰਗ ਨੂੰ, ਪਹਿਲੀ ਵਾਰ ਜਾਵਦਾ ਦਹੂਦ ਜੰਗ ਨੂੰ। ਉਹ ਮੁੱਖਾਂ ਤੇ ਬਹਾਤੀਆਂ ਕਈਆਂ ਦੇ ਮੱਖੀਆਂ, ਤੀਰਾਂ ਨਾਲ ਪਾੜ ਤੇ ਕਲੇਜੇ ਵੱਖੀਆਂ। ਉਹ ਰਾਜਾ ਕਹਿੰਦਾ ਕਿੱਥੋਂ ਛੇੜ ਲਿਆ ਮਲੰਗ ਨੂੰ, ਉਹ ਛੇੜ ਲਿਆ ਮਲੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਪੱਤਾ ਫੌਜਾਂ ਨੂੰ ਖਿਲਾਰਦਾ ਜੋ ਪੱਤੇ ਤਾਸ ਦੇ, ਕਿਤੇ ਵਿੱਚ ਜਾ ਕੇ ਛਾਪ ਕੇ ਆਕਾਸ ਦੇ। ਉਹ ਉੱਡ ਜਾਵੇ ਕੋੜਾ ਖੜਕਾ ਕੇ ਫੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਫਿਰਦੇ ਨੂੰ ਭੱਜੇ ਜੋ ਕੰਧਾਂ ਤੇ ਕਿਰਲੀਆਂ, ਮਾਰ ਮਾਰ ਫੌਜਾਂ ਕਰਤੀਆਂ ਵਿਰਲੀਆਂ। ਅੱਜ ਜਿਸ ਵੀ ਚੱਲੇ ਨਾ ਲਾਲ ਲਾਲ ਰੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਲੈਮਣਾ ਕੀ ਬਾਲਾ ਉੱਚੇ ਲੰਮੇ ਕੱਦ ਚੋ, ਵੱਢਦੇ ਮਸੀਨ ਜੋ ਕਣਕ ਅੱਧ ਚੋ। ਅੱਜ ਐਸੇ ਕੋਈ ਨਵੇਂ ਜੇ ਚਲਾਉਂਦਾ ਢੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਫਿਰਦਾ ਹੈ ਬਾਲਾਂ ਦੀ ਬੁਲਾਉਂਦਾ ਵਰਸ਼ਾ, ਕਾਲਜੇ ਚ ਮਾਰਿਆ ਕਿਸੇ ਨੇ ਬਾਰਿਸ਼ਾਂ। ਰੂਪੀ ਪੀ ਗਿਆ ਤਿੱਖੀ ਜੀ ਭੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਕੋਈ ਕੋਈ ਸਵਾਸ ਕਾਲਜਾ ਪਰ ਹੋਇਆ ਵਿਆਹ, ਲਿਆਂਦਾ ਦੁੱਲ ਦੁੱਲ ਨੇ ਬੇਹੋਸ਼ ਹੋਇਆ ਵਿਆਹ। ਪ੍ਰੇਮ ਨਾਲ ਲਿਖੀਏ ਸਪਾਰ ਸੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਉਹ ਦੇਖ ਕੇ ਹਰਖ ਚੜ ਗਿਆ ਫਕੀਰ ਨੂੰ, ਕਾਲ ਰੂਪੀ ਉਹਨੇ ਚੱਕਿਆ ਸ਼ਮਸ਼ੀਰ ਨੂੰ। ਹਾਡੂਗਾ ਮਸਤ ਲਾਹੂ ਲਾ ਕੇ ਤੰਗ ਨੂੰ, ਲਾਹੂ ਲਾ ਕੇ ਤੰਗ ਨੂੰ, ਪਹਿਲੀ ਵਾਰੀ ਜਾਵਦਾ ਦਹੂਦ ਜੰਗ ਨੂੰ। ਰੇਤੇ ਨਾਲ ਬਹਿ ਕੇ ਸ਼ਮਸ਼ੀਰਾਂ ਮਾਂਝੀਆਂ, ਰੋਣਗੀਆਂ ਬਹਿ ਕੇ ਪਤੀਆਂ ਤੇ ਵਾਂਝੀਆਂ ਰੰਡੀਆਂ ਕਰ ਦੂੰ ਦਹੂਦਾ ਵਾ। ਰੇਤੇ ਦੇ ਨਾਲ ਸ਼ਮਸ਼ੀਰ ਆਪਦੀ ਮਾਂਝੀ, ਫੀਰ ਦੀ ਮਾਂਝੀ, ਰੇਸ਼ਮ ਦੀ ਡੋਰੀ ਚਾੜ ਲਈ ਨਖੰਗ ਨੂੰ, ਨਖੰਗ ਨਾਮ ਹੈ ਤਨਸ਼ ਦਾ, ਉਹਦੇ 'ਤੇ ਰੇਸ਼ਮ ਦੀ ਡੋਰੀ ਚੜ੍ਹ ਗਈ। ਰੇਸ਼ਮ ਦੀ ਡੋਰੀ ਜਿਹੜੀ ਟੁੱਟੀ ਨਾ ਉਹਨੂੰ ਚਿਲਾ ਬੋਲਦੇ ਆ ਨਾ, ਅਤੇ ਉਹ ਜਦੋਂ ਰੱਸੀ ਮਾਲੀ ਉਹਦਾ ਟੁੱਟ ਗਈ ਤਨਸ਼ ਬੋਲਣਾ ਖਿੱਚ ਕੇ, ਤਾਂ ਰੇਸ਼ਮ ਦੀ ਡੋਰੀ ਮੋੜੂਗਾ ਉਸਨੂੰ। ਰੇਸ਼ਮ ਦੀ ਡੋਰੀ ਚਾੜ ਲਈ ਨਖੰਗ ਨੂੰ, ਪਹਿਲੀ ਵਾਰ ਜਾਣਦਾ ਦਹੂਦ ਜੰਗ ਨੂੰ। ਉਹਨਾਂ ਦੇ ਵੀ ਵੱਜ ਕੇ ਬਿਗਲ ਜੰਗੀ ਆ, ਖਾ ਲਈ ਫਿਰ ਥੋੜ੍ਹੀ ਜਿਹੀ ਥੀਮ ਨਾਲ ਜੰਗ ਹੁੰਦਾ, ਸ਼ਰਾਬ ਵਾਲਾ ਤਾਂ ਕੁੱਟਿਆ ਜਾਂਦਾ, ਥੀਮ ਪਹਿਲਾਂ ਤੋਂ ਔਲੀਆ ਵੀ ਖਾਂਦੇ ਆਏ ਆ। ਉਹਨਾਂ ਦੇ ਵੀ ਵੱਜ ਤੇ ਬਿਗਲ ਜੰਗੀ ਹੈ, ਖਾਲੀ ਫਿਰ ਥੋੜ੍ਹੀ ਜਿਹੀ ਟਿੱਟਣ ਰੰਗੀ ਹੈ। ਪ੍ਰੇਮ ਨਾਲ ਨਿਹਾਰੀ ਚਾਰਲੀ ਪੁਰੰਗ ਨੂੰ, ਘੋੜੇ ਨੂੰ ਦੁਲਦਲ ਨੂੰ ਅੱਗੇ ਨਿਆਰੀਆਂ ਚਾਰਲੀਆਂ। ਪਹਿਲੀ ਵਾਰ ਜਾਣਦਾ ਦਹੂਦ ਜੰਗ ਨੂੰ, ਫੌਜਾਂ ਦੀਆਂ ਆਈਆਂ ਤਕਦੀਰਾਂ ਮੰਡੀਆਂ, ਉਹ ਦੁਲਦਲ ਵੜਦਾ ਖਲੋਤਾ ਦੰਦੀਆਂ, ਆ ਜਾ ਤੇਰੀ ਯੁੱਧ 'ਚ ਬਣਾਵਾਂ ਸੰਗ ਨੂੰ। ਅੱਗੇ ਨੂੰ ਤੂੰ ਯੁੱਧ ਕਰਕੇ ਵੇਖਿਆ, ਮੈਂ ਬੜੇ ਯੁੱਧ ਕਰਾਇਆ ਤੇਰੇ ਪਿਓ ਦੇ, ਆ ਜਾ ਤੇਰੀ ਵੀ ਦਹੂਦ ਨੂੰ ਕਹਿੰਦਾ ਸੰਗ ਬਣਾਵਾਂ। ਰੂਮ ਸ਼ਾਮੀ ਖੜੇ ਸੀ ਝੁੰਡਾਂ ਦੇ ਝੁੰਡੇ, ਰੋਮ ਸ਼ਾਮ ਦੀਆਂ ਫੌਜਾਂ ਜਲ ਦੇ ਬੜੇ, ਕਹਿੰਦਾ ਕਾਫਲਿਆਂ ਦੇ ਕਾਫਲੇ ਖੜੇ ਸੀ, ਕੀਤੇ ਤਲਵਾਰ ਨਾਲ ਰੁੰਡਾਂ ਤੋਂ ਮੁੰਡੀ, ਮੁੰਡ ਕਹਿੰਦੇ ਜਿਹਦੇ ਸਿਰ ਹੈ ਨਹੀਂ, ਤਲਵਾਰ ਨਾਲ ਦੂਰ ਮੈਂ
ਧੜਾਂ ਕਰਦੀਆਂ ਸਿਰ ਵੜ ਵੜ ਕੇ। ਐਸੇ ਕੋਈ ਨਵੇਂ ਜੇ ਚਲਾਉਂਦਾ ਢੰਗ ਨੂੰ, ਪਹਿਲੀ ਵਾਰ ਜਾਣਦਾ ਜਹੂਰ ਜੰਗ ਨੂੰ, ਮੁੱਖਾਂ 'ਤੇ ਬੁਆਤੀਆਂ ਕਈਆਂ ਦੇ ਮੱਖੀਆਂ ਤੀਰਾਂ ਨਾਲ ਪਾੜ 'ਤੇ ਕਲੇਜੇ ਵੱਖੀਆਂ, ਪਰ ਪ੍ਰਿਥਵੀ ਚੱਲੇ ਨਾ ਲਾਲ ਲਾਲ ਰੰਗ ਨੂੰ। ਪਹਿਲੀ ਵਾਰ ਜਾਣਦਾ ਜਹੂਰ ਜੰਗ ਨੂੰ, ਫੌਜਾਂ ਨੂੰ ਖਿਲਾਰਦਾ ਜੋ ਪੱਤੇ ਤਾਸ ਦੇ, ਕਿਤੇ ਵਿੱਚ ਜਾ ਕੇ ਛੱਪ ਜੇ ਆਕਾਸ਼ 'ਤੇ ਉੱਡ ਜਾਂਦਾ ਘੋੜਾ ਖੜਕਾ ਕੇ ਫੰਘ ਨੂੰ। ਜਦੋਂ ਉਹਦੇ 'ਤੇ ਕੋਈ ਵਾਰ ਕਰਦਾ ਤੇ ਘੋੜਾ ਆਕਾਸ਼ ਨੂੰ ਮਾਰ ਕੇ ਜਾ ਕੇ ਛੱਪ ਜਾਂਦਾ, ਆਕਾਸ਼ ਨੂੰ ਉੱਡ ਜਾਂਦਾ, ਫੇਰ ਵਿਚਾਲੇ ਲਿਆਉਂਦਾ ਲੈਮਣਾ 'ਚ ਬਾਹਲਾ ਉੱਚੇ ਲੰਮੇ ਕੱਦ 'ਚੋਂ, ਵੱਢਦਾ ਮਸ਼ੀਨ 'ਚੋਂ ਕਣਕ ਅੱਧ 'ਚੋਂ। ਰਾਜਾ ਕਹਿੰਦਾ ਕਿੱਥੋਂ ਛੇੜ ਲਿਆ ਮਲੰਗ ਨੂੰ, ਪਹਿਲੀ ਵਾਰ ਜਾਣਦਾ ਜਹੂਰ ਜੰਗ ਨੂੰ, ਫੌਜਾਂ ਮਾਰ ਮਾਰ ਕਰਤੀਆਂ ਵਿਰਲੀਆਂ ਫਿਰਦੇ ਨੇ ਭੱਜੇ ਕੰਧਾਂ 'ਤੇ ਕਿਰਲੀਆਂ, ਜਿਵੇਂ ਕਿਰਲੀਆਂ ਭੱਜੀਆਂ ਨਾ ਐਂ ਭੱਜੇ ਫਿਰਦੇ ਦੂਰ ਤੋਂ ਡਰਦੇ। ਫਿਰਦਾ ਹੈ ਬਾਣਾਂ ਦੀ ਵਿਰਾਉਂਦਾ ਵਰਸ਼ਾ, ਕਾਲਜੇ 'ਚ ਮਾਰਿਆ ਕਿਸੇ ਨੇ ਵਰਸ਼ਾ, ਜੋ ਵੀ ਫੌਜਾਂ 'ਚ ਕਿਸੇ ਦੇ ਦਾ ਚੜ੍ਹ ਗਿਆ ਉਹਦੇ ਕਾਲਜੇ ਤਸਾਦਾ ਕਿਸੇ ਨੇ ਸੇਲਾ। ਮੌਤ ਰੂਪੀ ਪੀ ਗਿਆ ਤਿੱਖੀ ਜੀ ਭੰਗ ਨੂੰ, ਭੰਗ ਨਾਲ ਗੁੱਟ ਹੋ ਜਾਣਾ, ਮੌਤ ਰੂਪੀ ਭੰਗ ਪੀ ਗਿਆ। ਕੋਈ ਕੋਈ ਸਵਾਸ ਕਾਲਜਾ ਪਰੋਇਆ ਗਿਆ, ਲਿਆਂਦਾ ਦੁੱਲ ਦੁੱਲ ਨੇ ਬੇਹੋਸ਼ ਹੋਇਆ ਗਿਆ। ਪ੍ਰੇਮ ਨਾਲ ਲਿਖੀ ਇਸ ਪ੍ਰਸੰਗ ਨੂੰ, ਪਹਿਲੀ ਵਾਰ ਜਾਮਦਾ ਜਹੂਰ ਜੰਗ ਨੂੰ, ਦੇਖ ਕੇ ਹਰਫ ਚੜ੍ਹ ਗਿਆ ਫਕੀਰ ਨੂੰ। ਕਾਲ ਰੂਪੀ ਉਹਨੇ ਚੱਕਿਆ ਸ਼ਮਸ਼ੀਰ ਨੂੰ, ਪਰ ਹਟੂਗਾ ਮਸ ਲਹੂ ਲਾ ਕੇ ਤੰਗ ਨੂੰ। ਸ਼ਾਇਦ ਫਕੀਰੀ ਦੇ ਜੰਗ ਨੂੰ ਜਾਂਦਾ ਸੀ ਜਦ ਤੱਕ ਘੋੜੇ ਦੇ ਤੰਗ ਨੂੰ ਲਹੂ ਨਹੀਂ ਲੱਗਦਾ ਸੀ, ਉਹਨਾਂ ਚਿਰ ਹਟਦਾ ਹੀ ਨਹੀਂ ਸੀ। ਤਾਂ ਫਕੀਰ ਨੇ ਵੇਖਿਆ ਇਹ ਤਾਂ ਬੱਚੇ 'ਚ ਕੋਈ ਕੋਈ ਸਵਾਸ ਰਹਿ ਗਿਆ, ਇਹਦੇ ਹਥਿਆਰ ਵੱਜਿਆ, ਹੁਣ ਤੂੰ ਚੱਕ। ਹੁਣ ਉਹ ਆਪਦਾ ਤਲਸਮਾਨ ਚੱਕ ਕੇ ਤਲਵਾਰ ਚੱਕ ਕੇ ਸ਼ੇਰ ਦੀ ਤਰ੍ਹਾਂ ਬੁਗਦਾ ਹੈ, ਭੂਤ ਪ੍ਰੇਤਾਂ ਨੂੰ ਇਕੱਠੇ ਕਰਕੇ ਇੱਕ ਸਜਾਵਲ ਦੀ ਫੌਜ ਦੇ ਵਿੱਚ ਸ਼ਾਹ ਅਲੀ ਫਕੀਰ ਜੀ ਵੜਦਾ ਦੇਖਾਂ ਭਲਾ ਕੈਸੇ ਵਰਦਾ ਜੀ। ਬਿਲਾਜੋ ਮੰਦ ਨੇ ਮੰਦ ਕੰਜ ਬਿਨ ਤਾਲਾ, ਜੀਵ ਮੰਦ ਤਿਉ ਧਰਮ ਬਿਨਾ, ਨਾ ਦੇ ਧਰਮ ਨਾ ਟੰਗਾਲਾ। ਉਹ ਜੋੜਾ ਯੁੱਧ ਵਿੱਚ ਨਾ ਕਦੇ ਸੀ ਰੁਕਿਆ, ਉੱਠ ਖੜਾ ਸ਼ੇਰੀ ਦੇ ਸਮਾਨ ਬੁਕਿਆ, ਸਮਾਨ ਨੂੰ ਬਰੋਲਾ ਰੇ ਤਾਰਾ ਜੀ, ਬਰੋਲਾ ਰੇ ਤਾਰਾ, ਐਲੀ ਸ਼ਾਲਾ ਚੁੰਡ ਚਾੜ ਜਾ ਬਰੇ ਤਾਰਾ। ਪਹਿਲੋਂ ਬਜਰੰਗ ਨਾਲ ਮਹਾਂਕਾਲੀਆਂ ਦਿੰਦੀਆਂ ਨਾ ਹੋਰ ਕਿਸੇ ਨੂੰ ਵਖਾਲੀਆਂ, ਪੈਂਦਾ ਚਮਕਾਰਾਂ ਸੁੰਦਰ ਸੇ ਤਾਰਾ, ਐਲੀ ਸ਼ਾਲਾ ਚੁੰਡ ਚਾੜ ਗਿਆ ਬਰੇ ਤਾਰਾ। ਹੁਣ ਸਜਾਵਲ ਦੀ ਫੌਜ ਬਚਦੀ, ਰਾਕਿਸ਼ਾਂ ਦੀ ਸੈਨਾ ਨਾਲ ਆਉਂਦੀ ਨੱਚਦੀ, ਕਰਤਾ ਬਿਹਾਲ ਨੰਗ ਜਾਣ ਖੇਤਾਂ ਦਾ, ਉਹ ਨੰਗ ਜਾਣ ਖੇਤਾਂ ਦਾ, ਐਲੀ ਸ਼ਾਲਾ ਚੁੰਡ ਚਾੜ ਗਿਆ ਬਰੇ ਤਾਰਾ। ਉਹ ਬੱਚੇ ਸ਼ਾਜ ਨੇ ਜਿਦੇ ਦਾ ਵੈਰ ਕੱਢਦਾ, ਖਾੜੀ ਦੇ ਸਮਾਨ ਬੰਦੇ ਫਿਰ ਵੱਢਦਾ, ਜਿਵੇਂ ਮੀਨਾ ਹੋਮ ਦਾ ਵਸਾਸ ਚੇਤਾਵਾ, ਐਲੀ ਸ਼ਾਲਾ ਚੁੰਡ ਚਾੜ ਗਿਆ ਬਰੇ ਤਾਰਾ। ਮਾਰ ਮਾਰ ਫੌਜੀ ਲਾਤੀਆਂ ਮੰਡਲੀਆਂ, ਖੜੇ ਸੀਗੇ ਜਿੱਥੇ ਬੰਨ ਕੇ ਟੰਡਲੀਆਂ, ਭੱਜ ਗਏ ਜਿੰਨਾ ਨੂੰ ਸੀਗਾ ਪਤਾ ਪੇਤਾਵਾ, ਐਲੀ ਸ਼ਾਲਾ ਚੁੰਡ ਚਾੜ ਗਿਆ ਬਰੇ ਤਾਰਾ। ਜਦੋਂ ਲਹੂ ਲੱਗ ਗਿਆ ਘੋੜੇ ਦੇ ਤੰਗ ਨੂੰ, ਐਲੀਸ਼ਾ ਨੇ ਕਰਤਾ ਖਤਮ ਜੰਗ ਨੂੰ, ਚੜਿਆ ਨਤੀਜਾ ਪਿੱਛੋਂ ਹਾਰ ਜੇਤਾ, ਪਿੱਛੋਂ ਹਾਰ ਜੇਤਾ, ਐਲੀਸ਼ਾ ਨਾ ਚੁੰਡ ਚੜ ਗਿਆ ਪਰੇ ਤਾਲਾ। ਉੱਡ ਪਿਆ ਆਕਾਸ਼ ਨੂੰ ਬਰੋਲਾ ਰੇਤਾਂ ਦਾ, ਐਲੀਸ਼ਾ ਨਾ ਚੁੰਡ ਚੜ ਗਿਆ ਪ੍ਰੇਤਾਂ ਦਾ। ਬੱਚੇ ਸ਼ਾਹ ਨੇਜ ਦੇ ਦਾ ਵੈਰ ਕੱਢਦਾ, ਹਾਲੀ ਦੇ ਸਮਾਨ ਬੰਦੇ ਫਿਰੇ ਵੱਢਦਾ, ਜਿਵੇਂ ਮਹੀਨਾ ਹੋਂਦਾ ਵਿਸਾਖ ਚੇਤਾਂ ਦਾ, ਐਲੀ ਸ਼ਾਹ ਨਾਲ ਝੁੰਡ ਚੜ੍ਹ ਗਿਆ ਪ੍ਰੇਤਾਂ ਦਾ। ਪੈਰੋਂ ਬਜਰੰਗ ਨਾਲ ਮਹਾਂਕਾਲੀਆਂ ਦਿਨ ਦੇਣ ਦੇਣਾ ਹੋਰ ਕਿਸੇ ਨੂੰ ਵਿਖਾਲੀਆਂ, ਪੈਂਦਾ ਚਮਕਾਰਾ ਹੈ ਸੁੰਦਰ ਸਿਹਤਾਂ ਦਾ, ਐਲੀ ਸ਼ਾਹ ਨਾਲ ਝੁੰਡ ਚੜ੍ਹ ਗਿਆ ਪ੍ਰੇਤਾਂ ਦਾ। ਰੂਮ ਸਾਹਮਣੇ ਟੰਡਲੀਆਂ ਦੀਆਂ ਟੰਡਲੀਆਂ ਖੜੀਆਂ ਸੀ ਮੰਡਲੀਆਂ ਫੌਜਾਂ ਦੀਆਂ, ਖੜੇ ਸੀਗੇ ਜਿਹੜੇ ਬੰਨ ਕੇ ਮੰਡਲੀਆਂ, ਮਾਰ ਮਾਰ ਫੌਜੀ ਲਾਤੀਆਂ ਮੰਡਲੀਆਂ, ਪਰ ਭੁਜੀਆ ਬਦਾਣਾ ਨਿਕਲੇ ਜਨੇਤਾਂ ਦਾ, ਐਲੀ ਸ਼ਾਹ ਨਾਲ ਝੁੰਡ ਚੜ੍ਹ ਗਿਆ ਪ੍ਰੇਤਾਂ ਦਾ। ਬੜੇ ਫਕੀਰ ਨੇ ਮਾਰੇ, ਖੁਦਾ ਨੇ ਕਿਹਾ ਅੱਲਾਹ ਪਾਕ ਨੇ ਵੀ ਇਹ ਫਕੀਰ ਨਹੀਂ ਹਟਣਾ, ਐਨੀ ਨਦੀ ਲਹੂ ਦੀ ਕਦੋਂ ਵਗੀ, ਕਦੋਂ ਉਹਦੇ ਘੋੜੇ ਨੂੰ ਇਹਦਾ ਪ੍ਰਣ ਹੈ। ਫਿਰ ਵਰਖਾ ਸ਼ੁਰੂ ਹੋਈ, ਵਰਖਾ ਸ਼ੁਰੂ ਹੋ ਕੇ ਉਹ ਜਿਹੜਾ ਪਾਣੀ ਦੇ ਉੱਤੇ ਜਿਹੜਾ ਲਹੂ ਸੀ ਉਹ ਆ ਕੇ ਚੜ੍ਹ ਕੇ ਤਾਂ ਤਾਂ ਪਾਣੀ 'ਤੇ ਲਹੂ ਘੋੜੇ ਦੇ ਤੰਗ ਨੂੰ ਲੱਗਿਆ, ਤਾਂ ਫਕੀਰ ਨੇ ਜੰਗ ਬੰਦ ਕਰਤਾ। ਜਦੋਂ ਜੰਗ ਦੇ ਵਿੱਚੋਂ ਆਇਆ ਤਾਂ ਆਉਂਦੇ ਨੇ ਦਹੂਦ 'ਚ ਕੋਈ ਕੋਈ ਸਵਾਸ ਸੀ, ਦਹੂਦ ਮਰ ਗਿਆ।
ਬੇਗਮ ਆਉਂਦੀ ਹੈ ਬੈਠੀ, ਬਾਬਾ ਮੈਂ ਤਾਂ ਤੁਹਾਡੇ ਬਚਨਾਂ ਦੇ ਉੱਤੇ ਆਈ, ਮੇਰੀ ਹਾਏ ਮੇਰਾ ਸਹਾਰਾ ਸੀ ਇਹ ਰੋਹੀ 'ਚ ਮਰ ਗਿਆ, ਹੁਣ ਕੋਈ ਅਪਾ ਕਰੋ। ਤਾਂ ਫਕੀਰ ਸੋਚਦਾ ਬਹੁਤ ਮਾੜੀ ਗੱਲ, ਇਸ ਤਰ੍ਹਾਂ ਦਾ ਕਾਰਜ ਕੀਤਾ ਸਾਰਾ ਇਵੇਂ ਗਿਆ। ਬੇਗਮ ਰੋਣ ਦੀ ਪਿਆ, ਦਹੂਦ ਮਰਿਆ, ਉਹ ਸ਼ਾਇਰੀ ਦਾ ਚਿੱਤ ਖਰਾਬ ਹੋ ਗਿਆ, ਖਰਾਬ ਹੋਇਆ ਪੈ ਗਿਆ ਵਿੱਚ ਸੰਸਾਰ ਦੇ ਧੰਦਿਆਂ ਦੇ। ਤਾਂ ਹੀ ਤੇਰਾ ਸੀ ਐਡਾ ਖਿਤਾਬ ਹੋਇਆ, ਆਵਾਜ਼ ਕਰੇ ਜਾਂ ਬੈਠ ਕੇ ਜੰਗਲਾਂ ਮੈਂ ਤੇਰੀ ਆਵਾਜ਼ ਕਰੀ, ਤੇਰਾ ਭਜਨ ਕਰਿਆ ਇਵੇਂ ਗਿਆ ਗਿਆ। ਔਰੀਆ ਅੱਲਾ ਦੇ ਪਾਸ ਜਲਦੀ ਕਾਰਜ ਤੁਸਾਂ ਦੇ ਪਾਸ ਜਨਾਬ ਹੋਇਆ, ਮੇਰੇ ਪਾਸ ਦਹੂਦ ਦੀ ਮੌਤ ਹੋ ਗਈ, ਲੜਕੀ ਤੜਫਦੀ ਪਿਆ ਬੇਆਬ ਹੋਇਆ, ਮੌਤ ਨੇਰੀ ਨੇ ਸਿੱਟਤਾ ਚਾੜ ਕੇ ਤੇ, ਫੁੱਲ ਸੁੱਕ ਗਏ ਐਨ ਗੁਲਾਬ ਹੋਇਆ, ਉਹ ਵਰਕਾ ਵਰਕਾ ਫਰੋਲਿਆ ਦਫ਼ਤਰਾਂ ਦਾ ਬੰਦ ਸ਼ਾਹ ਦਹੂਦ ਦਾ ਸਾਹਿਬ ਹੋਇਆ। ਮਹਾਰਾਜ ਮੇਰੇ ਪਾਸ ਤਾਂ ਦਹੂਦ ਦੀ ਮੌਤ ਹੋ ਗਈ, ਉਹ ਲੜਕੀ ਤੜਫਦੀ ਹੈ ਅਤੇ ਦਹੂਦ ਨੂੰ ਰਾਜ਼ੀ ਕਰੋ। ਉਹ ਖੁਦਾ ਨੇ ਜਾਂ ਅੱਲਾ ਪਾਕ ਨੇ ਜਾਂ ਕਿਸੇ ਹਿਸਾਬ ਵਾਲੇ ਨੇ ਵੇਖਿਆ ਵੀ ਇਹਦੀ ਤਾਂ ਇੱਥੋਂ ਤਾਂ ਹੀ ਸੀ, ਇਹਦਾ ਹਿਸਾਬ ਕਿਤਾਬ ਬੰਦ ਹੋ ਗਿਆ, ਫਕੀਰ ਜੀ ਇਹ ਜਿੰਦਾ ਨਹੀਂ ਹੋ ਸਕਦਾ। ਬੇਗਮ ਦੇ ਪਾਸ ਮੁੜ ਕੇ ਆ ਗਿਆ, ਇਹ ਤਾਂ ਬੇਟੀ ਕਰਤਾ ਖਤਮ ਤਕਦੀਰ ਨੇ, ਰੋਹੀ ਬੀਆ ਬਾਣ ਚ ਕਲਾਵੇ ਬੈਠੀ ਕੂੰਜ ਵਾਂਗੂ, ਪਤੀ ਦੇ ਵਿਯੋਗ ਵਿੱਚ ਪਾਮ ਦੀ ਅਕੀਰ ਨੇ, ਪੁੱਤਰੇ ਤਿੰਨਾਂ ਨੂੰ ਥਾਲ ਰੱਬ ਦੇ ਦੁਆਰੇ ਇੱਥੋਂ ਲੱਗਣਾ ਕੀ ਚੰਗਾ, ਉਹਦੇ ਪ੍ਰਸ਼ਾਦ ਖੀਰ ਨੇ, ਉਹ ਰੋਜ਼ਾ 12 ਸਾਲ ਦਾ ਸੀ ਰੱਖਿਆ ਪ੍ਰੇਮ ਨਾਲ ਆ ਕੇ ਸਦਾ ਕਰਤੀ ਆ ਮੱਖੀ ਸ਼ਾਹ ਫਕੀਰ ਨੇ। ਦਹੂਦ ਵੀ ਉਹ ਫਕੀਰ ਨਹੀਂ ਮੁੜਿਆ, ਦਹੂਦ ਮਰਿਆ ਪਿਆ, ਬੇਗਮ ਰੋਂਦੀ ਆ, ਮੱਖੀ ਸ਼ਾਹ ਫਕੀਰ ਉਹਨੇ ਆ ਕੇ ਸਦਾ ਕਰਤੀ, ਉਹ ਕੋਈ ਸੁਣਦਾ ਕਹਿੰਦਾ ਉਹ ਮੇਰਾ 12 ਸਾਲ ਦਾ ਰੋਜ਼ਾ ਹੈ, ਗਲਤ ਹੋ ਗਈ ਤੂੰ ਫਕੀਰ ਆ, ਕਿਉਂ ਮੇਰਾ ਤਾਂ ਪਤੀ ਮਰਿਆ ਪਿਆ ਜਿਵੇਂ ਇੱਕ ਕਰਤੀ ਆ ਮੱਖੀ ਸ਼ਾਹ ਫਕੀਰ ਨੇ। ਬੇਗਮ ਨੇ ਕਹਿਤਾ ਬਾਬਾ ਤੇਰਾ ਵਚਨ ਗਲਤ ਹੋਜੂ, ਮੇਰਾ ਪਤੀ ਤਾਂ ਮਰਿਆ ਪਿਆ, ਤੂੰ ਕਹਿੰਦਾ ਬੁੱਢ ਸਾਧਣਾ। ਅੱਛਾ ਬੇਟੀ ਤੁਹਾਡਾ ਪਤੀ ਮਰਿਆ ਪਿਆ? ਹਾਂ। ਪੜ੍ਹ ਕੇ ਕਲਾਮ ਉੱਠ ਉੱਠ ਗਿਆ ਫਕੀਰ ਛੇਤੀ, ਬੱਦਲਾਂ ਸਮਾਨ ਜਦੋਂ ਦੇਖ ਲਈ ਵਰਸਦੀ, ਕਹਿੰਦਾ ਖੁਦਾ ਕਰੀਮ ਕਰੋਗਾ ਦਹੂਦ ਰਾਜੀ, ਪਤੀ ਦੇ ਵਿਯੋਗ ਵਿੱਚ ਬੇਗਮ ਤਰਸਦੀ, ਮਾਰਾ ਦਹੂਦ ਮਰਿਆ ਪਿਆ, ਤੁਸੀਂ ਉਸ ਨੂੰ ਰਾਜੀ ਕਰੋ, ਬੇਗਮ ਤਰਸਦੀ ਹੈ। ਉਹ ਆਹਦਾ ਵੀ ਸਾਡੇ ਕੋਲ ਉਮਰ ਹੈ ਨਹੀਂ ਸੀ ਬਣਾਈ ਹੈ ਕੀ, ਉਹਦਾ ਉਮਰ ਹਮਾਰੀ ਦੱਸੋ ਕਿਤਨੀ ਕੁ ਰਹਿਣ ਦੀ ਹੈ, ਦੂਏ ਉੱਤੇ ਬਿੰਦੀਆਂ ਤੋਂ ਬਾਤ ਹੈ ਹਰਸ਼ ਦੀ, ਮੇਰੀ ਉਮਰ ਕਿੰਨੀ ਮੱਖੀ ਸ਼ਾਹ ਨਾਲ, ਉਹਦਾ ਦੂਏ ਦੇ 2 ਬਿੰਦੀਆਂ ਲਾ ਦੀ ਕਿੰਨੀ ਦੀ 200 ਦੀ, ਅੱਲਾ ਪਾਕ ਉਸਨੂੰ ਲਗਾ ਦਿਓ ਉਮਰ ਮੇਰੀ ਅੱਧੀ ਮੈਨੂੰ ਰਹਿ ਜੇ ਉਹਨੂੰ ਦੇ ਦਿਓ 100 ਵਰਸ ਦੀ, ਮੱਖੀ ਸ਼ਾਹ ਫਕੀਰ ਆ ਜੇ 2 ਵਰਸ ਦੀ ਮੇਰੀ ਆ ਜੂਗਾ ਨਾ, 100 ਵਰਸ ਦੀ ਦਹੂਦ ਨੂੰ ਦੇ ਦਿਓ ਤਾਂ 100 ਦੀ ਮੈਨੂੰ ਰਹਿਣੀ। ਮੱਖੀ ਸ਼ਾਹ ਦੀ ਗੱਲ ਮਨਜ਼ੂਰ ਹੋਈ, ਜਦੋਂ ਕੂਕਿਆ ਬੜਾ ਅਤੀਤ ਜਾ ਕੇ ਭਾਵੀ ਸੱਦੀ ਕਚਹਿਰੀ ਦੇ ਵਿੱਚ, ਯਾਰ ਉਹਦੇ ਵੰਡੇ ਦੀ ਕਿਸੇ ਦੇ ਬੀਤ ਜਾ ਕੇ, ਉਹ ਖੁਦਾ ਨੇ ਭਾਵੀ ਜਿਹੜੀ ਵਰਤ ਗਈ ਸੀ ਉਹ ਸੱਦੀ, ਗੁਰਚੀ ਕੋਟੀ ਦਾ ਸੀ ਮੱਖੀ ਸ਼ਾਹ ਫਕਰ, ਭਜਨ ਕਰਦਾ ਸੀ ਵਿੱਚ ਮਸੀਤ ਜਾ ਕੇ, ਰੱਬ ਉਸ ਦੀ ਕਹੀ ਨੂੰ ਕਿਵੇਂ ਮੋੜੇ, ਦੇਸ਼ ਭਗਤ ਦੀ ਦਸਤੀ ਰੀਤ ਜਾ ਕੇ, ਅਜਰਾਈਲ ਫਰਿਸ਼ਤੇ ਦੇ ਨਾਲ ਆਇਆ, ਅਜਰਾਈਲ ਫਰਿਸ਼ਤੇ ਨੂੰ ਪ੍ਰਾਣ ਫੜਾਏ ਵੀ ਜਾ ਇਸ ਫਕੀਰ ਦੇ ਨਾਲ ਦਹੂਦ ਦੇ ਵਿੱਚ ਉਹਦੀ ਆਤਮਾ ਪਾ ਦੇ ਜਾ ਕੇ, ਅਜਰਾਈਲ ਫਰਿਸ਼ਤੇ ਦੇ ਨਾਲ ਆਇਆ ਪਾ ਤੇ ਪ੍ਰਾਣ ਦਹੂਦ ਦੇ ਧੀਤ ਜਾ ਕੇ, ਰੱਬ ਉਸ ਦੀ ਕਹੀ ਨੂੰ ਕਿਵੇਂ ਮੋੜੇ, ਦੇਸ਼ ਭਗਤੀ ਦੱਸਦੀ ਰੀਤ ਜਾ ਕੇ, ਆਵਾਜ਼ ਕਰੇ ਜੋ ਉਹਦੀ ਜਰਨੈਲ ਸਿੰਘ ਆ ਉਹ ਹੁੰਦੀ ਲੋਕ ਪ੍ਰਲੋਕ ਮੈਂ ਜੀਤ ਜਾ ਕੇ, ਪਰ ਜਿਹੜਾ ਉਹਦਾ ਭਜਨ ਕਰਦਾ ਆਵਾਜ਼ ਕਰਦਾ ਉਹਦੀ ਨਾਲੇ ਇੱਥੇ ਵੀ ਜਿੱਤ ਹੈ ਨਾਲੇ ਪ੍ਰਲੋਕ ਦੇ ਵਿੱਚ ਵੀ ਜਿੱਤ ਹੈ। ਤੋ ਫਰਿਸ਼ਤੇ ਨੇ ਜਾ ਕੇ ਪ੍ਰਾਣ ਪਾ ਤੇ, ਸ਼ਾਹ ਦਹੂਦ ਰਾਜੀ ਹੋ ਗਿਆ, ਤਾਂ ਬੇਗਮ ਬੜੀ ਖੁਸ਼ੀ ਹੋਈ। ਫਿਰ ਫਕੀਰ ਸੋਚਦਾ ਵੀ ਚਲੋ ਇਹਨੂੰ 100 ਵਰਸ ਦੀ ਦੇ ਦੀ, ਇਹ ਜਿਹੜੀ ਬੇਗਮ ਹੈ ਇਸ ਦੀ ਉਮਰ ਨਾ ਥੋੜ੍ਹੀ ਹੋਵੇ, ਕਿਤੇ ਜੋੜੀ ਐਂ ਨਾ ਗੁਆਈ ਜਾਵੇ, ਹੁਣ ਤੂੰ 100 ਵਰਸ ਦੀ ਜਿਹੜੀ ਤੇਰੀ ਰਹਿੰਦੀ ਉਹ ਇਹਨੂੰ ਦੇ, ਇੱਕੋ ਜਿਹੀ ਜੋੜੀ ਬਣਾ। ਲੈ ਬੇਟੀ ਅਸੀਂ ਤਾਂ ਭਜਨ ਬੜਾ ਕਰ ਲਿਆ, ਬਹੁਤ ਰੱਬ ਦੀ ਆਵਾਜ਼ ਕਰ ਲਈ, 100 ਵਰਸ ਦੀ ਤੇਰੇ ਪਤੀ ਨੂੰ ਦੇ ਦੀ, ਅਤੇ 100 ਦੀ ਤੂੰ ਲੈ ਲੈ, ਕੇ ਫਕੀਰ ਆਸ਼ੀਰਵਾਦ ਦਿੰਦਾ ਅਤੇ ਉਹਨਾਂ ਨੂੰ ਉਮਰ ਬਖਸ਼ਦਾ ਸਾਰੀ ਦੇਖਾ ਭਲਾ। ਕੈਸੇ ਬਸ ਰਾਧੇ ਰਾਧੇ ਰੱਟ ਤੱਕ ਟੱਕ ਰਾਧੇ ਰਾਧੇ ਰੱਟ
ਤੁਲ ਸੀ ਇਸ ਬ੍ਰਿਜ ਭੂਮ ਮੈਂ ਰਾਮ ਸਾਥ ਗਾਵਾਂਗਾ ਦੇ ਤੂੰ ਸੰਕੋ ਲੱਗਣਾ ਸਬਰਸ ਬੇਟੀ ਰਹੇਗੀ ਸੁਹਾਗਣਾ ਉਹ ਮੋੜਦੀ ਗਰਾਰੀ ਪਿੱਛੇ ਤਗਦੀਰ ਦੀ ਨੂਰ ਜਾਨੂ ਸੇਵਾ ਕਰਦੀ ਫਕੀਰ ਦੀ ਮਦਤਾਂ ਬਹੁਤ ਕਰੀਆਂ ਨ ਤੇਰੀਆਂ ਵਾੜੀ ਯੁੱਧ ਚ ਲਗਾਈਆਂ ਤੇਰੀਆਂ ਮੁੜਦੀ ਨਾ ਤਾਰੰਗੇ ਦੀ ਸ਼ਾਮਾ ਸ਼ੀਰ ਦੀ ਨੂਰ ਜਾਨੂ ਸੇਵਾ ਕਰਦੀ ਫਕੀਰ ਦੀ ਉਹ ਸ਼ਾਹ ਅਲੀ ਫਕੀਰ ਤੁਹਾਡੇ ਅੰਗ ਸੰਗ ਹੈ ਕਰਨਾ ਬਹੁਤ ਇਹਨੂੰ ਆਉਂਦਾ ਜੰਗ ਹੈ ਮੁੜਦੀ ਨਾ ਤਾਰੰਗੇ ਦੀ ਸ਼ਾਮਾ ਸ਼ੀਰ ਦੀ ਉਹ ਦੀ ਸ਼ਾਮਾ ਸ਼ੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਪ੍ਰੇਮਲਾ ਫਕੀਰ ਨੂੰ ਖਵਾਉਂਦੀ ਖਾਣੇ ਆਏ ਉਹਨਾਂ ਕੋਲੇ ਸੀਗੇ ਪੂਜੀਏ ਬਦਾਣੇ ਆਏ ਕਿਤੇ ਥਾਲੀ ਪਾਰ ਕੇ ਲੈ ਆਉਂਦੀ ਖੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਉਹ ਕੈਮ ਦਾ ਦਹੂਦ ਦੋਵੇਂ ਹੱਥ ਜੋੜ ਕੇ ਜ਼ਿੰਦਗੀ ਦੁਬਾਰਾ ਮੈਨੂੰ ਦੇਤੀ ਮੋੜ ਕੇ ਉਹ ਤੋੜ ਦਿੱਤੀ ਜਿੰਦੀ ਜਾਵਾਂ ਦੇ ਜਗੀਰ ਦੀ ਨੂਰ ਜਾਨੂ ਸੇਵਾ ਕਰਦੀ ਫਕੀਰ ਦੀ ਉਹ ਬੇਗਮ ਖੁਸ਼ੀ ਦੇ ਵਿੱਚ ਫਿਰ ਝੂਲਦੀ ਸਾਰੀ ਨਾ ਉਮਰ ਤੁਹਾਡਾ ਗੁਣ ਭੁੱਲਦੀ ਉਹ ਫਿਰ ਦੀ ਰੋਹੀ ਚ ਜਾਣੀ ਪੈਣ ਗੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਹੋਰ ਇਸ ਸ਼ਾਦ ਹੂਦ ਦੀ ਕਮਾਰੇ ਪੈਰ ਮੈਂ ਉਹ ਕੁਮਾਰੇ ਪੈਰ ਮੈਂ ਮਸਤਾ ਪਹੁੰਚਾਵੇ ਬਗਦਾਦ ਸ਼ਹਿਰ ਮੈਂ ਆਉਂਦੀਆਂ ਨਜ਼ਰ ਤੇਰੀ ਤਕਰੀਰ ਦੀ ਉਹ ਤੇਰੀ ਤਕਰੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਤੱਤੀ ਵਾਣਾ ਦੇਂਦੇ ਤੁਸਾਂ ਕੋ ਲਾਗਣਾ ਸੌ ਵਰਸ ਬੇਟੀ ਰਹੇਗੀ ਸੁਹਾਗਣਾ ਮੋੜਤੀ ਗਰਾਰੀ ਪਿੱਛੇ ਤਕਦੀਰ ਦੀ ਤਕਦੀਰ ਦੀ ਗਰਾਰੀ ਤਾਂ ਇਹੀ ਜਾਂਦੀ ਹੈ ਬਸ ਵਲੇਟਾ ਮਾਰਦੀ ਵੀ ਚੱਲ ਉੱਧਰ ਨੂੰ ਉਹ ਫਕੀਰ ਨੇ ਉੱਠੇ ਕਿਹੜੇ ਮੋੜਤੀ ਵੀ ਅਸੀਂ ਫਕੀਰ ਮੋੜ ਲੈਂਦੇ ਹੈ ਮੋੜਤੀ ਗਰਾਰੀ ਪਿੱਛੇ ਤਕਰੀਰ ਤਕਦੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਕਰਨਾ ਬਹੁਤ ਇਹਨੂੰ ਆਉਂਦਾ ਜੰਗ ਹੈ ਵੀ ਇਹ ਜਿਹੜਾ ਔਲੀਆ ਹੈ ਇਹ ਕਿਤੇ ਫਿੱਕਾ ਨਾ ਜੀ ਜਾ ਕੇ ਮੁੜਿਆ ਸੀ ਕਰਨਾ ਬਹੁਤ ਇਹਨੂੰ ਆਉਂਦਾ ਜੰਗ ਹੈ ਸ਼ਾਹ ਇਹਦੀ ਫਕੀਰ ਤੁਹਾਡੇ ਅੰਗ ਸੰਗ ਹੈ ਚੱਲਦਾ ਨਾ ਝਾਲ ਕੋਈ ਇਹਦੇ ਤੀਰ ਦੀ ਬੇਟਾ ਤੁਹਾਰੇ ਸੰਗ ਤੋਂ ਸ਼ਾਹ ਇਹਦੀ ਫਕੀਰ ਹੈ ਇਹਨੂੰ ਬੜਾ ਜੰਗ ਕਰਨਾ ਆਉਂਦਾ ਵੱਡ ਵੱਡ ਯੁੱਧ ਚ ਲਗਾਈਆਂ ਤੇਰੀਆਂ ਮਦਤਾਂ ਬਹੁਤ ਕਰੀਆਂ ਨੇ ਤੇਰੀਆਂ ਪਰ ਮੁੜਦੀ ਨਾ ਤਾਰੇ ਦੀ ਸ਼ਮਸ਼ੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਕੈਮ ਦਾ ਦਹੂਤ ਦੋਵੇਂ ਹੱਥ ਜੋੜ ਕੇ ਜ਼ਿੰਦਗੀ ਦੁਬਾਰਾ ਮੈਨੂੰ ਦੇਤੀ ਮੋੜ ਕੇ ਤੋੜ ਦਿੱਤੀ ਜਿੰਦੀ ਜਮਾਂ ਦੇ ਜੰਜੀਰ ਦੀ ਜਦੋਂ ਜਮ ਫੇਸਤੇ ਲੈ ਜਾਂਦੇ ਆ ਜੰਦਾ ਲਾ ਕੇ ਇਹਨੂੰ ਹੱਥਕੜੀ ਫਿਰ ਕੌਣ ਤੋੜੇ ਕਾਮਲ ਫਕੀਰ ਤੋੜ ਦਿਆ ਫਕੀਰ ਨੇ ਜਿੰਦੀ ਤੋਂ ਹੱਥਕੜੀ ਤੋੜਤੀ ਉਹਦਾ ਲਿਆ ਇੱਧਰੋਂ ਮੋੜ ਕੇ ਮੈਂ ਨਹੀਂ ਜਾਣ ਦਿੰਦਾ ਤੋੜ ਦਿੱਤੀ ਜਿੰਦੀ ਜਮਾਂ ਦੇ ਜੰਜੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਪ੍ਰੇਮ ਨਾਲ ਖਵਾਉਂਦੀ ਖੁਸ਼ੀ ਨਾਲ ਖਵਾਉਂਦੀ ਫਕੀਰ ਨੂੰ ਖਾਣੇ ਆ ਉਹਨਾਂ ਕੋਲ ਸੀਗੇ ਭੁਜੀਏ ਬਦਾਣੇ ਪਰ ਕਿਤੇ ਥਾਲੀ ਭਰ ਕੇ ਲਿਆਉਂਦੀ ਖੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਰੇਸ ਸ਼ਾਹ ਦਹੂਦ ਦੀ ਤੁਮਾਰੇ ਪੈਰ ਮੈਂ ਮਸਤਾ ਪਹੁੰਚਾ ਦੇ ਬਗਦਾਦ ਸ਼ਹਿਰ ਮੈਂ ਆਉਂਦੀ ਆ ਲੱਜਤ ਤੇਰੀ ਤਕਰੀਰ ਦੀ ਨੂਰ ਜਾਨ ਸੇਵਾ ਕਰਦੀ ਫਕੀਰ ਦੀ ਲੈ ਬੇਟਾ ਸ਼ਾਹ ਅਲੀ ਫਕੀਰ ਨੂੰ ਕਹਿੰਦਾ ਇਹਨਾਂ ਦੇ ਨਾਲ ਜਾ ਕੇ ਇਹ ਬੱਚੇ ਦਾ ਰਾਜ ਵੀ ਦਵਾ ਪਿਆ ਐਵੇਂ ਕੀ ਫਾਇਦਾ ਹੋਇਆ ਬੇਗਮ ਵਿਆਹੀ ਦਾ ਜਾਂ ਜੰਗ ਕਰੇਗਾ ਜਾਂ ਇਹਨੂੰ ਰਾਜੀ ਕਰੇਗਾ ਦੋਹਾਂ ਦੇਵਤਾ ਆਸ਼ੀਰਵਾਦ ਦੋਹਾਂ ਨੂੰ ਨਜ਼ੀਕ ਹੋ ਗਏ ਘੋੜਿਆਂ 'ਤੇ ਚੜ੍ਹ ਬੇਗਾ ਜਾਓ ਬਗਦਾਦ ਮੈਂ ਆਪਦੀ ਉਮਰ ਦੇ ਕੇ ਸੁੰਦਰ ਬਣਾਈ ਜੋੜੀ ਉਹ ਇਹੋ ਜਿਹੇ ਅਸੂਲ ਗੁਣ ਹੋਣੇ ਚਾਹੀਏ ਸਾਧ ਮੈਂ ਸਾਧ ਤਾਂ ਫਿਰਦੇ ਤਾਂ ਦਾਦਰ ਖਾਣੇ ਸਰਪ ਜੋ ਜਗਮੇ ਪੜੇ ਅਨੇਕ ਸਾ ਧਰਨੀ ਸੀਸ ਪਰ ਕਰੀ ਤੇ ਸ਼ੇਸ਼ ਨਾ ਗਈਏ ਕਰਮ ਕਿਰਿਆ ਜੋੜਨ ਵਿਖੇ ਜਨ ਸਮਰੱਥ ਅਨੇਕ ਜੋ ਜਨ ਕੇ ਫੰਡਨ ਹਰੇ ਸੋ ਸਾਧੂ ਕਹੂੰ ਏਕ ਇਹ ਸਾਗਰਾਵਲੀ ਕਹਿੰਦੀ ਡੱਡੂਆਂ ਨੂੰ ਫੜਨ ਵਾਲੇ ਤਾਂ ਸਰਪ ਬਥੇਰੇ ਹੈ ਪਰ ਜਿਹਨੇ ਪ੍ਰਿਥਵੀ ਚੱਕੀ ਸਰਵ ਸ਼ੇਸ਼ਨਾਗ ਤੋਂ ਕੋਈ ਹੈ ਥੌਲੇ ਪਾਉਣ ਵਾਲੇ ਟੂਣਾ ਕੰਮ ਕਰਨ ਵਾਲੇ ਤਵੀਤ ਬਣਾਉਣ ਵਾਲੇ ਤਾਂ ਹਜ਼ਾਰਾਂ ਫਿਰਦੇ ਕਰਮ ਕਿਰਿਆ ਜਿਹੜਾ ਸੁਭ ਰਸਤਾ ਨੂੰ ਭਵ ਸਾਗਰ ਤੋਂ ਪਾਰ ਕਰਦਾ ਹੈ ਉਹ ਕਹਿੰਦਾ ਕੋਈ ਹੈ ਦੇਵਤਾ ਆਸ਼ੀਰਵਾਦ ਦੋਹਾਂ ਨੂੰ ਨਜ਼ਦੀਕ ਹੋ ਕੇ ਘੋੜਿਆਂ 'ਤੇ ਚੜ੍ਹ ਬੇਟਾ ਜਾਓ ਬਗਦਾਦ ਮੈਂ ਆਪਦੀ ਉਮਰ ਦੇ ਕੇ ਸੁੰਦਰ ਬਣਾਈ ਜੋੜੀ ਇਹੋ ਜਿਹੇ ਅਸੂਲ ਗੁਣ ਹੋਣੇ ਚਾਹੀਏ ਸਾਧ ਮੈਂ ਬੰਦਗੀ ਉਹਨਾਂ ਦੀ ਕਰੋ ਜੀਵਾਂ ਨੂੰ ਬਣਾਉਣ ਜਿਹੜੇ ਮੱਖੀ ਸਾਹਿਬ ਕੀਰਤਨ ਹੈ ਜੇ ਬੰਦਗੀ ਕਰਨੀ ਹੈ ਬੇਟਾ ਤੂੰ ਜੀਵ ਜੰਤੂ ਬਣਾਉਂਦੇ ਉਹਨਾਂ ਦੀ ਕਰੋ
ਬੰਦਗੀ ਉਹਨਾਂ ਦੀ ਕਰੋ ਜੀਵਾਂ ਨੂੰ ਬਣਾਉਣ ਜਿਹੜੇ ਕਾਲ ਤੋਂ ਰਹਿਤ ਜਿਹੜੇ ਹੋਏ ਫਿਰ ਆਦਮ ਹੈ ਕਾਲ ਤੋਂ ਰਹਿਤ ਅਵਿਨਾਸ਼ੀ ਹੈ ਜਿਹੜੇ ਆਦ ਦੇ ਵਿੱਚ ਹੋਏ ਹੈ ਕਾਲ ਤੋਂ ਰਹਿਤ ਫਿਰ ਹੋਏ ਜਿਹੜੇ ਆਦਮ ਹੈ ਨੁਗਰੇ ਨਾ ਰਹੋ ਗੁਰੂ ਤਾਰਨ ਹਰੇਕ ਕਰੋ ਸ਼ਕਤੀ ਬਹੁਤ ਹੁੰਦੀ ਗੁਰੂ ਪ੍ਰਸ਼ਾਦ ਮੈਂ ਨੁਗਰੇ ਨਾ ਰਹੋ ਨਿਗਰੇ ਗੁਰੂ ਅੱਗੇ ਹਿਤੇਕ ਧਾਰਨ ਕਰੋ ਪਰ ਸ਼ਕਤੀ ਬਹੁਤ ਹੁੰਦੀ ਗੁਰੂ ਪ੍ਰਸ਼ਾਦ ਮੈਂ ਗੁਰੂ ਦੇ ਪ੍ਰਸ਼ਾਦ ਦੀ ਬੜੀ ਸ਼ਕਤੀ ਹੈ ਅਤੇ ਹੁਣ ਜਾ ਇਹਨਾਂ ਦੇ ਨਾਲ ਇਹਨਾਂ ਦਾ ਰਾਜ ਦਵਾ ਕਿਹਾ ਸ਼ਾਹ ਦੀ ਫਕੀਰ ਨੇ ਦੂਦ ਲੈ ਘੋੜੇ ਪੀੜ ਕੇ ਬੇਗਮ ਮਗਰ ਚੜ੍ਹੀ ਤਾਂ ਦੋਵੇਂ ਉੱਡ ਕੇ ਵਿੱਚ ਆਕਾਸ਼ ਚੜ੍ਹ ਗਏ ਪਹੁੰਚੇ ਆਪਦੇ ਆਣ ਕੇ ਦੁਆਰ ਭਾਈ ਪਤਾ ਲੱਗ ਗਿਆ ਸਾਰੇ ਸ਼ਹਿਰ ਨੂੰ ਇਕੱਠਾ ਹੋ ਗਿਆ ਸਾਰਾ ਬਾਜ਼ਾਰ ਭਾਈ ਹੰਸਾਂ ਸੱਦੀ ਕੁੜੀਆਂ ਸੱਦੀਆਂ ਹੰਸਾਂ ਨੇ ਗੀਤ ਗਾਵਣ ਬੇਗਮ ਘੋੜੇ ਤੋਂ ਲਈ ਉਤਾਰ ਭਾਈ ਅੱਗੇ ਬੂਹੇ ਦੇ ਲਿਆਣ ਕੇ ਤੇਲ ਚੋਇਆ ਪਾਣੀ ਪੀਂਦੀ ਹੈ ਵਾਰ ਵਾਰ ਭਾਈ ਸੇਵਾ ਲੱਗੀ ਫਕੀਰ ਦੀ ਬਹੁਤ ਕਰਨੇ ਸੀਗਾ ਉਸਦੇ ਪਤੀ ਦਾ ਯਾਰ ਭਾਈ ਉਹਦੇ ਪਤੀ ਦਾ ਯਾਰ ਸੀ ਫਕੀਰ ਦੇ ਚਰਨੀ ਹੰਸਾ ਮਾਤਾ ਗਿਰੀ ਸੇਵਾ ਕਰਨ ਲੱਗੀ ਚਤਰ ਸੈਨ ਤੇ ਅਮਨ ਅਮਾਨ ਬੇਟੇ ਰਾਜ ਖੋਸ ਲਿਆ ਸੀ ਨਾਲ ਖਾਰ ਭਾਈ ਚਤਰ ਸੈਨ ਅਮਨ ਅਮਾਨ ਉਹਦੇ ਪੁੱਤ ਸੀ ਦਹੂਦ ਦੇ ਤਾਏ ਦੇ ਪੁੱਤ ਸ਼ਾਹ ਅਲੀ ਨੇ ਤਨਸ਼ਿਤ ਕੋਰਿਆ ਜਾ ਕਹਿੰਦਾ ਯੁੱਧ ਨੂੰ ਹਮਲਾ ਤਿਆਰ ਭਾਈ ਆਹ ਮੇਰੇ ਯਾਰ ਦੇ ਪੁੱਤਰ ਕੋਲੋਂ ਤੁਸੀਂ ਰਾਜ ਖੋਇਆ ਤਨਸ਼ਿਤ ਟਕੋਰਿਆ ਖਿੱਚਿਆ ਫਕੀਰ ਨੇ ਗੂੰਜਿਆ ਹੁਣ ਯੁੱਧ ਵਾਸਤੇ ਤਿਆਰ ਹੋਵੇ ਤੇ ਨਹੀਂ ਰਾਜ ਦੇਵੇ ਸ਼ਾਹ ਅਲੀ ਤੋਂ ਕੰਮ ਦੀ ਪ੍ਰਿਥਵੀ ਸੀ ਦੇਦਾ ਰਾਜ ਨੂੰ ਮੰਨ ਕੇ ਹਾਰ ਭਾਈ ਉਹ ਉੱਥੇ ਆਉਂਦਾ ਜਾਂਦਾ ਸੀ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਆਖਿਆ ਵੀ ਇਹ ਤਾਂ ਫਕੀਰ ਮਾਰ ਦੂ ਲਓ ਜੀ ਅਸੀਂ ਤਾਂ ਭੁੱਲ ਗਏ ਸਾਡਾ ਹੀ ਮੁੰਡਾ ਸੀ ਸਾਡਾ ਹੀ ਭਤੀਜਾ ਸੀ ਇਹ ਆਪਦਾ ਰਾਜ ਕਰੇ ਇਹ ਕਿੱਧਰ ਹੋ ਗਿਆ ਸੀ ਦੇਦਾ ਰਾਜ ਨੂੰ ਮੰਨ ਕੇ ਹਾਰ ਭਾਈ ਸੇਵਾ ਲੱਗੇ ਫਕੀਰ ਦੀ ਬਹੁਤ ਕਰਨੇ ਰਹੇ ਘੋੜਿਆਂ ਨੂੰ ਨਿਆਰੀਆਂ ਚਾਰ ਪਾਈ ਉਹ ਗਾਥਾ ਸ਼ਾਹ ਦਹੂਦ ਦੀ ਬੰਦ ਹੋ ਗਈ ਰਾਜ ਮਹਿਲ ਮੇ ਕਰਨ ਬਹਾਰ ਪਾਈ ਫਕੀਰ ਨੇ ਰਾਜ ਪਾ ਕੇ ਲੈ ਬੇਟਾ ਜੇ ਤੈਨੂੰ ਫੇਰ ਜਾਂ ਜਿੱਚ ਕਰਨ ਜਾਂ ਕੋਈ ਹੋਰ ਫਿਰ ਤੂੰ ਅਬੂ ਦੀ ਪਹਾੜੀ ਤਾਂ ਜਾਣ ਰਹੀ ਹੈ ਮੈਂ ਉੱਥੇ ਆਵਾਜ਼ ਕਰਨਾ ਉੱਥੇ ਭਜਨ ਕਰਨਾ ਉੱਥੇ ਆ ਜੀ ਤਾਂ ਉਹ ਬੇਗਮ ਹੰਸਾਂ ਦਾ ਕਾਲਜਾ ਸ਼ਾਂਤ ਹੋ ਗਿਆ ਉਹਨਾਂ ਦੀ ਜੋੜੀ ਬਣ ਗਈ ਤਾਂ ਰਾਜ ਮਹਿਲ ਮੇ ਰਹਿਣ ਲੱਗੇ ਇਹ ਗਾਥਾ ਸੀ ਇਹ ਸਟੋਰੀ ਸੀ ਇਹਦਾ ਰਿਜ਼ਲਟ ਨਿਕਲ ਗਿਆ ਇਹ ਖਤਮ ਹੋ ਗਈ ਕਈ ਕਈ ਕਵੀ ਉਹ ਸਿਰਾ ਨਹੀਂ ਵਿਖਾਉਂਦੇ ਖਮਨੀ ਉਹਨਾਂ ਦੇ ਯਾਦ ਨਹੀਂ ਹੁੰਦਾ ਖਮਨੀ ਮੂੰਹ ਹਟ ਜਾਂਦੇ ਹੈ ਪਹਿਲਾਂ ਬਾਣੀ ਆਉਂਦੀ ਅਗਾਂਹ ਖੱਕਰ ਪੱਖ ਹੋ ਜਾਂਦੀ ਜਦ ਤੱਕ ਕਈ ਆਮ ਕਹਿੰਦੇ ਫੇਰ ਮੈਨੂੰ ਸੁਣਨ ਨੂੰ ਆਖਣ ਮੈਂ ਸੁਣਾਵਾਂ ਹੀ ਨਾ ਨਹੀਂ ਜਿਹੜੇ ਸਰੋਤੇ ਸੁਣਵਾ ਕੇ ਸਾਰੀ ਗੱਲ ਪਾਸੇ ਕਰਕੇ ਵਿਖਾ ਦੇ ਵੀ ਆਹ ਸੀ ਕਈ ਇੰਨੀ ਕੁ ਸੀਗੀ ਇੰਨੀ ਕੁ ਮੇਰੀ ਨਿਗਾਹ 'ਚ ਆਈ ਹੈ